ਦੋਗੇ ਤੇ ਆਉਂਦੇ ਆ ਕਾਰ ਚੁੱਪ ਕਰ ਓਏ ਇੱਧਰ ਬਠਿੰਡਾ ਬੀਕਾਨੇ ਰੇਲਵੇ ਲਾਈਨ ਆ ਬਾਈ ਹਾਂ ਉੱਥੇ ਕਿਸੇ ਸਟੇਸ਼ਨ ਤੋਂ ਪੈ ਜੂ ਗੱਡੀ ਨੂੰ ਹੱਥ ਗੱਡੀ ਤਾਂ ਇੱਥੇ ਪਾਸੇ ਕਰਕੇ ਲਾ ਦੇਣੀ ਬਾਈ हैगी है रेलवे लाइन भाई जो मामा जी आए आ आओ ना ठीक आ जमीन ता अगली आ रही आपा जैले क्या नु दे देनी है थोड़े आली प्रीतम दे मुंडे ता आप अडविड होए फिर दे मामा जी चा है? नाले उना ने कहता भाई अगली बार तो लेनी नहीं ले आज वाक जी उठते सारिया काम शुरू कर लेंदे ने भाई तड़के तड़के रब दा नौ लो इनु पता ना भाई वी एस घर च रब दा नौ लैण वाली एदी मां हैगी है तू ता आप ही रब दा नौ है प्रकाश प्राणे दे तुर जान पिछो तू इनु सतमाहे नु पालिया हरेक मां ही करदी है भाई मैं केड़ा कोई जगों रहदा कीता नाले थोड़ा देना केड़ा मैं दे सकती हैं गुगू दे डैडी दे जान तो बाद जिवें तुसीं साडे सिर ते हाथ धरिया प्रकाश सत श्री अकाल मामा जी सत श्री अकाल होर किवें चलदी है तेरी पढ़ाई पता नहीं मामा हैंग हो गया की हैंग हो गया ओ मैं तैनूं की पुछया तू की जवाब दे जाना ओ सॉरी अब फोन हैंग हो जांदा जी पढ़ाई बहुत वधिया चलदी है नाले साडे कालज वाली सड़क बन गई हुण बड़ा नजारा जी लै देख ला अजकल दी मढीर दा भी सर ही पिया आउण वाले सालां नूं तां ना फोन नाल लैके जम्मण लग पैणे जवाक प्रकाश तू कोई ओला ना रखे हालात बहुत खराब ने पंजाब दे ध्यान रखिया कर इहदा ना ना बाई एह जी गल्लां तो उई बहुत बचिया बया है चंगे घरां दे मुंडियां नाल बहनी उठनी है वो सारे जने अपने घरे भी आउंदे ने नाले हुण ता आखरी साल है ता पढ़ाई च अगले साल ता सुख नाल बाहर नू वग जू ਵੱਡਿਆਂ ਘਰਾਂ ਦੇ ਕਾਕੇ ਜੇਲਾਂ ਵਿੱਚ ਫਿੱਟਨੇ ਸਾਲੀ ਅੰਦਰ ਦਨੇਟੇ ਉੱਤੇ ਹਟਨੇ ਫੁੱਲਾਂ ਚੜਾਈ ਪੱਟੂ ਮੌਜਾਂ ਮਾਣਦੇ ਬੈਠੇ ਅੰਦਰ ਤਸਕਾਰ ਵੀ ਚਲਾਉਂਦੇ ਆ ਕਤਲਾਂ ਦੇ ਪਰਚੇ ਆ ਕਤਲਾਂ ਦੇ ਪਰਚੇ ਆ ਛੇ ਛੇ ਮਹੀਨੇ ਬਾਅਦ ਜੱਟ ਛੁੱਟੀ ਆਉਂਦੇ ਆ ਛੇ ਛੇ ਮਹੀਨੇ ਬਾਅਦ ਜੱਟ ਛੁੱਟੀ ਆਉਂਦੇ ਆ ਛੇ ਛੇ ਮਹੀਨੇ ਬਾਅਦ ਜੱਟ ਛੁੱਟੀ ਆਉਂਦੇ ਓਏ ਢੋਲੀ ਵਾਲਿਆ ਗੱਲ ਸੁਣ ਓਏ ਹਾਂ ਚਾਚਾ ਪੰਜ ਪੂਰਾ ਹੋ ਗਿਆ ਅੱਛਾ ਤੇਰੀ ਮਾਂ ਨੇ ਜਿਹੜੇ ਪੈਸੇ ਦਿੱਤੇ ਸੀ ਉਹ ਮੁੱਕ ਗਏ ਹੁਣ ਜਦੋਂ ਗਾਂਧੀ ਦਾ ਹੱਸਦਾ ਹੋਇਆ ਮੂੰਹ ਦਿਖਾਏਗਾ
उदो समान मिलूगा समझिया। दुनिया ते सानू कुछ पता नहीं होने की नतीजे परवाह सानू रता साले बागी ने बजार नाल खड़े मेरे यार जाने जाते उच्चियां उड़ारियां भाई जी। हाँ भी कोकड़ा किदा सुख शांति है। ओ महाराज सुख शांति तो चाहिए ने अपन शहर च। मैं रॉबी को ले गया सी सौ महाराज दी जिम च मुंडे लोहे ना लोहा लेंदे देख के बाला बुरा लग्या मैनू। वो तो फिक्र ना कर दो को दिन तक माल आ जूगा नजर सीधी रख के देखो बस जिदी जिदी जेब च पैसे है ओदी ओदी जेब च अपना माल होगा सौ महाराज दी। कोई ना कल तक आज माल नाले गल सुन हुण मैं करूंगा तू नहीं जे चंगा दो हजार दे नोट तो 500 ते तां आगे कालिया अपने जोगा समान तो हैगा ना। ओ हाँ भाई अपना ता हफ्ते दा कोटा हैगा। ना चाचा हले वापस नहीं मुड़िया जाना। तू आप से आना कदे किसी ने पक्की इट भी पट्ठे च पाई है। हां
जो कद रूह ने कहा के चल शरीर रेता करिए उदो जरूर आऊंगी। आखिरी बारी चंगा बेटा जिवें तेरी मर्जी। ओ आओ भी घोड़े हो आज बड़े दिन बाद केसर दे बूए ते आए। तुसी तो कहंदे सी के केसर माल महंगा वेच दिया। ओ नहीं नहीं केसर भाई ओ तो एवं पकाई मार गया मैं उदन। आए कर चार दे दे। बड़ा चला के मा दिया मखना। असल च थोनू बठिंडे च कोई माल दिंदा ही नहीं ताई तुसी मुड़ खुड़ के केसर नू मत्था टेक दे है ना। तेरी गल ना जमा ही सही है केसर भाई। हुण तो साला जिंदल भी हाथ खड़े कर गया। ऐ कर पैण बन के ना चार दे दे। असी कालज भी जाना। दानिया चंगा चंगा दाना यार पुराना। ओ मेरी गुगली मुकली। बड़ी सर्विस तेज है तेरी वट्टिया जिहा। नाड़ी चक्की फिरदा सी शीशियां न जे मैं उन्हां नूं माल ना देना हुंदा फिर। भाई ए वधिया बंदे ने इन्हां नूं ना ना करियो कदे। हां जे बंदे वधिया ने ताई ते ना करन नूं जी करदा है दाणिया। तेरे गाने नी चंगे लगने इथे देवी बाई दे शेरां अर्गियां परियां दिखदियां। पुत नी काका चाचा लगदा मैं तेरा। गाना ता पक्की दे हैर अंगू निकल के चक्करी आ पब जे तो मोच मोच के आ देखदे आ मुंडे सार रोक रोक के आ कहंदे आ कोहांदे आ दे होश भुल जांदे आ लाइन विच खड़े तैनू तक्कण दे मारे आ नी सूट पाया पीले रंग दा जान मित्रां दी कड्डे मुट्टे आरे आ। फोन मेरा तो चुकदा नहीं। हैंग हो जांदा चक्या ही नहीं जांदा। मैसेज दा जवाब तू नहीं देंदा। हैंग हो जांदा रिप्लाई हुंदा नहीं। तेरा दिमाग किथे आ। हैंग हो गया। सुनदा समझ नहीं आउंदा। हाय ना करो बाए। देख गगन मैनू होर गुस्सा ना चढ़ा। अपना लास्ट ईयर आ अपन बहुत सोच समझ के चलना पैना। नेक्स्ट ईयर आप ऑस्ट्रेलिया लिए अप्लाई करना मैं करे भी गल करनी है। प्लीज बी सीरियस। आफ्टर ऑल वील बी लाइफ पार्टनर्स इन फ्यूचर। भाई तू सुन भाई टिक यार कहना पंगा पै गया यार। यार नारा पीछे नहीं लड़ते चलो जाने मन ये तो साले परेट होए वो आउटसाइडर लाई फेरदा वो पांच जाने यार आई यार अपनी बुद्ध। गगन यार नारा पीछे नहीं लड़ते ते यारा नू पैठणी विखाउंदे।
इना मर जाने दा ता रोज दा आही काम है, कदे किसी दा सिर फाड़ता, कदे किसी दी बांह तोड़ती। ਪਹਿਲਾਂ ਤਲੀ ਉੱਤੇ ਰਗੜੀ ਦਾ ਜਰਦਾ, ਫਿਰ ਚਿੱਤ ਸਾਡਾ ਉੱਡੂ ਉੱਡੂ ਕਰਦਾ, ਉਹ ਬੁੱਲਾਂ ਵਿੱਚ ਲਾ ਲਈਦਾ। ਤੂੰ ਤਾਂ ਕਹਿੰਦਾ ਸੀ ਵੀ ਮੈਂ ਦੇਬੀ ਬਾਈ ਦੀ ਸ਼ਾਇਰੀ ਸੁਣਨ ਚੱਲਿਆ, ਮੈਨੂੰ ਲੱਗਦਾ ਜਾਵੜਿਆ ਤੂੰ ਲਾਹ ਹੀਰੇ ਦੇ ਅਖਾੜੇ ਚ। ਉਹ ਕਾਹਨੂੰ ਯਾਰ, ਅਸਲ ਚ ਟਿੱਕਾ ਮਾਰਦਾ ਸੀ 11 ਨੰਬਰ ਵਾਲੀ ਤੇ ਟਰਾਈ, ਉਹਨੇ ਕਰਤਾ ਤੁਹਾਡੇ ਬਾਈ ਦੀ ਫੋਟੋ ਤੇ ਕਮੈਂਟ। ਅੱਛਾ, ਇੰਨੇ ਚ ਮੱਚ ਕੇ ਟਿੱਕੇ ਅਰਗੇ, ਅੱਜ ਜਦੋਂ 11 ਨੰਬਰ ਵਾਲੀ ਟਿੱਕੇ ਅਰਗੇ ਉਹਦੇ ਸਾਹਮਣੇ ਖੜਾ ਲਈ ਮੈਂ। ਅੱਛਾ, ਬਸ ਫਿਰ ਪਾਂਬੜ ਨਿਕਲ ਗਏ ਮੇਰੇ ਸਾਲੇ ਦੀਆਂ ਜੀਨਾਂ ਥਾਈ। ਦੱਸ ਸਾਲਿਆ, ਤੂੰ ਵੀ ਉਹਨਾਂ ਮੂਰੇ ਧੂਆਂ ਮਾਰਦਾ ਹੁੰਦਾ ਸੀ ਮਗਰਲੇ ਸਲੰਸਰ ਚੋਂ, ਪਤਾ? ਆਹੋ, ਜੇ ਤੈਨੂੰ ਮੂਰੇ ਗੁੱਗੂ ਬਾਈ ਨਾ ਮਿਲਦਾ ਤਾਂ ਤੇਰਾ ਤਾਂ ਕਰਤਾ ਸੀ ਇੰਜਣ ਸੀ ਜਾ। ਟਿੱਕੇ ਅਰਗਿਆ ਨੇ ਬੱਲੇ ਉਹ ਪੁੱਤ ਪਿਓ ਆਵਾਂ ਤੇਰਾ, ਟਿੱਕੇ ਅਰਗਿਆ ਨਾ ਪੰਗਾ ਮੈਂ ਗੁੱਗੂ ਨੂੰ ਦੇਖ ਕੇ ਹੀ ਲਿਆ ਸੀ। ਉਹ ਕੀ ਹੋ ਗਿਆ ਛੋਟਿਓ? ਸਤਿ ਸ਼੍ਰੀ ਅਕਾਲ ਬਾਈ। ਉਹ ਕੁਛ ਨੀ ਬਾਈ ਯਾਰ, ਕਾਲਜ ਚ ਥੋੜਾ ਜਿਹਾ ਖੜਕਾ ਦੜਕਾ ਜਿਹਾ ਹੋ ਗਿਆ ਸੀਗਾ, ਉਹ 100 ਫੁੱਟੀ ਵਾਲਿਆਂ ਦਾ ਮਾੜਾ ਜਿਹਾ ਪੰਗਾ ਜਿਹਾ ਪੈ ਗਿਆ ਸੀਗਾ। ਅੱਛਾ, ਜੇ ਕੋਈ ਗੱਲ ਆ ਤਾਂ ਦੱਸ ਦਿਓ, ਨਾਲੇ ਜੇ ਕੋਈ ਸੰਦ ਸੰਦੇੜਾ ਚਾਹੀਦਾ ਹੋਵੇ ਤਾਂ ਬੇਝਿਜਕ ਮੰਗ ਲਿਓ। ਕਾਲਿਆ, ਹਾਂ ਬਾਈ, ਆਪਣੇ ਹੁੰਦੇ ਕੋਈ ਇਹਨਾਂ ਵੀਰਾਂ ਦੇ ਵਾਲ ਨਹੀਂ ਝਾਕ ਸਕਦਾ। ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ ਬਾਈ ਯਾਰ, ਜੇ ਕਿਤੇ ਪੰਗਾ ਪਿਆ ਆਪਾਂ ਹੋਰ ਕਿਹਨੂੰ ਦੱਸਣਾ, ਤੁਹਾਡੇ ਕੋਲ ਹੀ ਆਉਣਾ। ਮੋਰ, ਹਾਂਜੀ ਬਾਈ, ਪੈਸੇ ਤਾਂ ਨਹੀਂ ਲਏ ਇਹਨਾਂ ਵੀਰਾਂ ਤੋਂ? ਨਾ ਨਾ ਬਾਈ, ਇਹਨਾਂ ਤੋਂ ਪੈਸੇ ਕਦੇ ਨਾ, ਕਦੇ ਲੈਣੇ ਵੀ ਨਹੀਂ, ਇਹ ਸਾਰਾ ਕੁਛ ਇਹਨਾਂ ਦਾ ਹੀ ਤਾਂ ਹੈ। ਚੰਗਾ ਬਾਈ, ਚੱਲਦੇ ਹਾਂ। ਠੀਕ ਹੈ ਬਾਈ, ਬਹੁਤ ਮਿਹਰਬਾਨੀ, ਚੱਲ ਬਾਈ। ਚੰਗਾ ਬਾਈ। ਇੱਥੇ ਸਾਲਾ ਸਾਰਾ ਕੁਛ ਮਿਲਦਾ, ਫੀਮ, ਭੁੱਕੀ, ਚਿੱਟਾ, ਸੁਲਫਾ, ਕੱਟਾ, ਰਿਵੋਲਵਰ, ਬਸ ਤੁਹਾਡਾ ਵਿਚੋਲਾ ਗਾਂਧੀ ਹੋਣਾ ਚਾਹੀਦਾ। ਇਹ ਸਿਸਟਮ ਸਾਲਾ ਉਹਨਾਂ ਦੇ ਸਿਰ 'ਤੇ ਚੱਲਦਾ ਜਿਹੜੇ ਇੱਥੇ ਦੱਲਾਗਿਰੀ ਅਤੇ ਬਾਹਰ ਮੁੱਖਬਰੀ ਕਰਦੇ ਆ। ਇਹਨਾਂ ਦਾ ਨਾਂ ਕਦੇ ਧਰਮਾ ਠੇਕੇਦਾਰ ਹੁੰਦਾ, ਕਦੇ ਚਰਨਾ ਕੋਗੜ, ਲਾਲੀ ਲਾਲੀ ਮਾਣੀਖੇੜਾ, ਨਾਮ ਤਾਂ ਸੁਣਿਆ ਹੀ ਹੋਣਾ। ਜਿਵੇਂ ਤੈਨੂੰ ਇੱਥੇ ਚਰਨੇ ਘੋਗੜ ਨੇ ਭੇਜਿਆ, ਉਵੇਂ ਹੀ ਮੈਨੂੰ ਧਰਮੇ ਠੇਕੇਦਾਰ ਨੇ। ਦੇਖ ਲੈ ਫਿਰ, ਇਸ ਹਾਲਾਤ ਦੇ ਰਿਸ਼ਤੇ ਕਰਕੇ ਆਪਾਂ ਦੋਵੇਂ ਭਰਾ ਹੋਏ। ਨਿਰਗੁਣ ਰੱਖ ਲਿਆ, ਰੱਖ ਲਿਆ ਸੰਤਨ ਦਾ ਸਤਿਕਾਰ, ਨਿਰਗੁਣ ਰੱਖ ਲਿਆ। ਆਂਟੀ ਜੀ, ਸਤਿ ਸ਼੍ਰੀ ਅਕਾਲ। ਆਂਟੀ ਜੀ, ਠੀਕ ਹੋ? ਸਤਿ ਸ਼੍ਰੀ ਅਕਾਲ ਬੇਟਾ, ਮੇਹਰ ਹੈ ਸਤਿਗੁਰ ਦੀ, ਪਰ ਮੈਂ ਪਛਾਣਿਆ ਨਹੀਂ। ਆਂਟੀ ਜੀ, ਮੈਂ ਦਿਲਜੀਤ, ਉਹ ਜਗਜੀਤ ਦੀ ਵੱਡੀ ਭੈਣ, ਜਗਜੀਤ ਕਿੰਗ, ਜਿਹੜਾ ਗੁੱਗੂ ਨਾਲ ਪੜ੍ਹਦਾ, ਤੁਹਾਡੇ ਬੇਟੇ ਨਾਲ। ਅੱਛਾ ਅੱਛਾ, ਜਗਜੀਤ, ਉਹ ਤਾਂ ਪੂਰਾ ਜੋਟੀਦਾਰ ਹੈ ਗਗਨ ਦਾ, ਬਹੁਤ ਚੰਗੇ ਮੁੰਡੇ ਨੇ। ਅੱਜ ਕੱਲ੍ਹ ਇਹੋ ਜਿਹੇ ਮੁੰਡੇ ਕਿੱਥੇ ਇੱਥੇ ਆਉਂਦੇ ਨੇ? ਅੱਜ ਕੱਲ੍ਹ ਦੇ ਜਵਾਕਾਂ ਦਾ ਤਾਂ ਬਹੁਤ ਬੁਰਾ ਹਾਲ ਹੈ, 100 ਨਸ਼ੇ ਪੱਤੇ, ਲੜਾਈਆਂ ਝਗੜੇ, ਪਤਾ ਨਹੀਂ ਕੀ ਕੁਛ ਕਰਦੇ ਰਹਿੰਦੇ ਨੇ। ਮਾਂ ਬਾਪ ਨੂੰ ਤਾਂ ਕੁਛ ਨਹੀਂ ਪਤਾ ਹੁੰਦਾ। ਬਸ ਪਰਮਾਤਮਾ ਹੀ, ਮੈਂ ਤਾਂ ਕਹਿੰਦੀ ਇਹਨਾਂ ਨੂੰ ਸਮਤ ਬਖਸ਼ੇ। ਮਾਤਾ, ਉਹ ਮਾਤਾ, ਭੁੱਖ ਬਹੁਤ ਲੱਗਿਆ, ਲਵਾਓ ਭੋਗ ਸੰਤਾਂ ਨੂੰ। ਵੀਰੇ, ਮੰਮੀ ਗੁਰਦੁਆਰਾ ਸਾਹਿਬ ਗਏ ਆ, ਤੈਨੂੰ ਪਤਾ ਤਾਂ ਹੈ, ਰੋਜ਼ ਜਾਂਦੇ ਆ, ਐਵੇਂ ਹੀ ਰੌਲਾ ਪਾਈ ਜਾਂਦਾ। ਅੱਛਾ, ਇਹਦਾ ਮਤਲਬ ਸੰਤਾਂ ਚ ਛੇਤੀ ਘਰੇ ਆ ਗਏ।
ਉਹ ਸੱਚੋ ਇੰਟਰਨੈਟ ਵਾਲਾ ਆਇਆ ਸੀਗਾ? ਹਾਂ ਆਇਆ ਸੀ, ਭੂਤ ਜਾ ਕਰ ਗਿਆ ਠੀਕ। ਬਾਲਾ ਨਾ ਬੋਲ, ਨਹੀਂ ਤੈਨੂੰ ਵੀ ਕਿਸੇ ਇਹੋ ਜਿਹੇ ਭੂਤ ਨਾਲ ਵਿਆਹ ਦੇਣਾ ਸੀ। ਵੀਰੇ ਆ ਵੇਖ ਲਾ, ਮੈਂ ਆਪਦੀ ਧੌਣ ਵੱਢ ਲੂੰ ਜੇ ਫਿਰ ਇੱਦਾਂ ਦੀ ਗੱਲ ਕੀਤੀ ਤਾਂ। ਧੌਣ ਨਾ ਇੱਥੇ ਨੀ, ਇੱਥੇ ਹੁੰਦੀ ਆ ਘੰਟੀ ਕਿਸੇ ਥਾਂ ਦੀ। ਹੈਲੋ ਹੈਲੋ ਡਾਰਲਿੰਗ, ਕੈਸੇ ਹੋ ਆਪ? ਤੂੰ ਨਾ ਛਿੱਤਰ ਨਾ ਖਾ ਲਈ ਮੇਰੇ ਤੋਂ, ਸ਼ਰਮ ਆਉਂਦੀ ਹੈ ਮਾੜੀ ਮੋਟੀ? ਆਤੀ ਤਾਂ ਹੈ ਲੇਕਿਨ ਜੱਟ ਸੇ ਡਰ ਕੇ ਭਾਗ ਜਾਤੀ ਹੈ। ਓ ਫੁਕਰਾ ਨੰਬਰ 1, ਆ ਤੇਰੇ ਜੱਟਵਾਦ ਨੇ ਮਰਵਾ ਦੇਣਾ ਤੈਨੂੰ ਕਿਸੇ ਦਿਨ। ਉਹ ਤਾਂ ਅੱਜ ਮੈਨੂੰ ਹੀ ਪਤਾ ਮੈਂ ਵਾਈਸ ਪ੍ਰਿੰਸੀਪਲ ਨੂੰ ਕਿਵੇਂ ਮਨਾਇਆ, ਨਹੀਂ ਤਾਂ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਕਰਨ ਲੱਗੇ ਸੀ ਰੈਸਟੀਕੇਟ। ਉਹ ਬੀਬੀ ਊਠਾਂ ਵਾਲੇ ਨਾਲ ਯਾਰੀ ਲਾ ਕੇ ਦਰਵਾਜ਼ੇ ਖੁੱਲੇ ਰੱਖੀਦੇ ਆ। ਤੂੰ ਜੱਟ ਦੀ ਪਸੰਦ ਆ, ਜੱਟ ਵਾਂਗੂ ਬੜਕ ਮਾਰਿਆ ਕਰ, ਐਵੇਂ ਮਾਜ ਵਾਂਗੂ ਲੇਲੇ ਪੇਪੇ ਨਾ ਕਰਿਆ ਕਰ। ਗਗਨ ਪਲੀਜ਼, ਤੂੰ ਸਮਝਦਾ ਕਿਉਂ ਨਹੀਂ ਹੈ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਨਹੀਂ ਚਾਹੁੰਦੀ ਤੇਰੀ ਕੋਈ ਵੀ ਗਲਤੀ ਸਾਨੂੰ ਸਦਾ ਲਈ ਇੱਕ ਦੂਜੇ ਤੋਂ ਦੂਰ ਕਰ ਦੇਵੇ। ਆਈ ਲਵ ਯੂ, ਆਈ ਲਵ ਯੂ ਵੈਰੀ ਮੱਚ। ਛੱਡ, ਤੂੰ ਨਹੀਂ ਸਮਝੇਗਾ। ਆਈ ਕੈਨ ਅੰਡਰਸਟੈਂਡ ਮਾਈ ਕੁਕੀ, ਪਰ ਰੋ ਨਾ ਯਾਰ ਤੂੰ, ਆ ਤੇਰੇ ਹੰਝੂਆਂ ਨਾਲੋਂ ਵੱਡਾ ਹਥਿਆਰ ਤਾਂ ਲਦੇਨ ਕੋਲੇ ਵੀ ਹੈਣੀ ਸੀ, ਪਰ ਕੀ ਕਰਾਂ ਤੇਰੀ ਬੁੱਕਲ ਦੇ ਵਿੱਚ ਪੈ ਕੇ ਨਾ ਬੋਲਾ ਵੀ ਨਹੀਂ ਹੋ ਸਕਦਾ ਕਿ ਯਾਰਾਂ ਦੀ ਆਵਾਜ਼ ਨਾ ਸੁਣਾ। ਸਾਡੇ ਨੇ ਨਿਸ਼ਾਨੇ ਹੋਰ ਵੀ ਬਾਏ ਥਈ ਖੜ ਜਾ, ਸਾਡੇ ਨੇ ਨਿਸ਼ਾਨੇ ਹੋਰ ਵੀ ਬਾਏ ਥਈ ਖੜ ਜਾ, ਵਿਕਰਮ ਨੂੰ ਅਜ਼ਮਾ ਕੇ ਵੇਖ ਲੈ, ਨੀ ਤੂੰ ਆਪਸ਼ਨ ਰੋਂਗ ਚੁਣਿਆ, ਮੇਰੇ ਪਿਆਰ ਨਾਲ ਜੱਗ ਭੁੱਲ ਜੂ, ਉਹ ਸਾਡੀ ਯਾਰਾਂ ਨਾਲ ਚੱਲੇ ਦੁਨੀਆ, ਮੇਰੇ ਪਿਆਰ ਨਾਲ ਜੱਗ ਭੁੱਲ ਜੂ, ਉਹ ਸਾਡੀ ਯਾਰਾਂ ਨਾਲ ਚੱਲੇ ਦੁਨੀਆ। ਓਨੀ ਦਿਨ ਆਉਣੇ ਇੰਨੀ ਦੂਰ ਦੀ ਤੂੰ ਸੋਚਣਾ, ਇਹਨਾਂ ਅੱਖਾਂ ਵਿੱਚ ਬਹੁਤ ਕੁਝ ਖੋਲੇ ਪੈ ਕੇ ਪੜਵੇ, ਇਹਨਾਂ ਦਾ ਕੀ ਕਰਾਂ ਜੋਨੇ ਮੂਰੇ ਹੋ ਹੋ ਅੜਦੇ, ਵਿਹਾਂ ਲੱਗੂ ਤੈਨੂੰ ਮੁਟਿਆਰ ਦੀ, ਉਹ ਕਦੋਂ ਪੱਥਰਾਂ ਨੇ ਆਵਾਜ਼ ਸੁਣੀਆ, ਮੇਰੇ ਪਿਆਰ ਨਾਲ ਜੱਗ ਭੁੱਲ ਜੂ, ਉਹ ਸਾਡੀ ਯਾਰਾਂ ਨਾਲ ਚੱਲੇ ਦੁਨੀਆ, ਮੇਰੇ ਪਿਆਰ ਨਾਲ ਜੱਗ ਭੁੱਲ ਜੂ, ਉਹ ਸਾਡੀ ਯਾਰਾਂ ਨਾਲ ਚੱਲੇ ਦੁਨੀਆ। ਬੜੇ ਔਖੇ ਨੀ ਮੈਂ ਜਿੰਨਾ ਉੱਤੇ ਤੁਰਿਆ, ਹਾਏ ਤੇਰੇ ਬਿਨਾਂ ਲੱਗੇ ਜਾਵੇ ਸਾਜ ਮੇਰਾ, ਮੀਆਂ ਜੋ ਲਿਖਿਆ ਲਕੀਰਾਂ ਦਾ ਅਰੇਜ਼ਰ ਮਿਟਾਵੇ ਨਾ, ਵੇ ਛੱਡ ਉਹਦੇ ਉੱਤੇ ਸਾਰਾ ਕੁਝ ਤੂੰ, ਉਹ ਜੀਨੇ ਖੇਡ ਚ ਮੈਂ ਸਾਰੀ ਬੁਣੀਆ, ਹਾਏ ਵੇ ਮੇਰੇ ਪਿਆਰ ਨਾਲ ਜੱਗ ਭੁੱਲ ਜੂ, ਉਹ ਸਾਡੀ ਯਾਰਾਂ ਨਾਲ ਚੱਲੇ ਦੁਨੀਆ, ਵੇ ਮੇਰੇ ਪਿਆਰ ਨਾਲ ਜੱਗ ਭੁੱਲ ਜੂ, ਉਹ ਸਾਡੀ ਯਾਰਾਂ ਨਾਲ ਚੱਲੇ ਦੁਨੀਆ। ਮਾਤਾ ਇੱਕ ਗੱਲ ਕਰਨੀ ਤੇਰੇ ਨਾਲ, ਬਹੁਤ ਜ਼ਰੂਰੀ। ਪੁੱਤ ਤੂੰ ਰੋਜ਼ ਆਹੀ ਗੱਲ ਕਰਦਾ, ਤੇਰੇ ਨਾਲ ਇੱਕ ਗੱਲ ਕਰਨੀ ਹੈ, ਤੇਰੇ ਨਾਲ ਇੱਕ ਗੱਲ ਕਰਨੀ ਹੈ, ਕਰਦਾ ਤਾਂ ਹੈ ਨਹੀਂ। ਨਹੀਂ ਕਰੂੰਗਾ, ਪਹਿਲਾਂ ਇੱਕ ਗੱਲ ਦੱਸ, ਤੇਰਾ ਤੇ ਬਾਪੂ ਦਾ ਵਿਆਹ ਕਿਵੇਂ ਹੋਇਆ ਸੀ? ਲੈ ਕਮਲਾ, ਆਹ ਗੱਲ ਵੀ ਮੈਂ ਤੈਨੂੰ 20 ਵਾਰ ਦੱਸੀ ਹੈ, ਮੁੜ ਕੇ ਉੜ ਕੇ ਫੇਰ ਉਹੀ ਗੱਲ। ਚੱਲ ਇੱਕ ਵਾਰੀ ਫੇਰ ਦੱਸ ਦੇ, ਸਵਾਦ ਜਿਹਾ ਬਹੁਤ ਆਉਂਦਾ ਸੁਣ ਕੇ, ਸੌਂ ਲੱਗੇ। ਪੁੱਤ 30 ਸਾਲ ਹੋ ਗਏ ਉਹਨਾਂ ਗੱਲਾਂ ਨੂੰ, ਤਲਵੰਡੀ ਦਮਦਮਾ ਸਾਹਿਬ ਮੇਰਾ ਮਾਮਾ ਤੇ ਮਾਮੀ ਮੈਨੂੰ ਨਾਲ ਲੈ ਗਏ, ਨਾਲ ਮੇਰੀ ਭਰਜਾਈ ਵੀ ਸੀ ਮਾਮੇ ਜੀ ਨੂੰ, ਤੇ ਉਧਰੋਂ ਤੇਰੇ ਬਾਪੂ ਜੀ ਆਪਦੇ ਕਿਸੇ ਦੋਸਤ ਨਾਲ ਆ ਗਏ, ਉੱਥੇ ਦੇਖਾ ਦਿਖਾਈ ਹੋ ਗਈ, ਚੱਲ ਮੇਰੇ ਭਾਈ ਗੁਰਦੁਆਰਾ ਸਾਹਿਬ ਮੱਥਾ ਟੇਕਤਾ। ਪਰ ਇੱਕ ਗੱਲ ਆ, ਜੇ ਤੈਨੂੰ ਬਾਪੂ ਪਸੰਦ ਨਾ ਆਉਂਦਾ ਤੂੰ ਫੇਰ ਵੀ ਵਿਆਹ ਕਰਾ ਲੈਂਦੀ ਉਹਦੇ ਨਾਲ? ਮੇਰੇ ਭੋਲੂ ਨਾਥ ਪਸੰਦ ਕਿਉਂ ਨਾ ਆਉਂਦਾ, ਸੋਹਣਾ ਸੁਨੱਖਾ ਉੱਚਾ ਲੰਮਾ ਜਵਾਨ ਗੱਭਰੂ ਸੀ ਤੇਰਾ ਬਾਪੂ ਜੀ, ਬਸ ਸੁਭਾਅ ਦਾ ਹੀ ਥੋੜਾ ਅੜਬ ਸੀ। ਪਰ ਫੇਰ ਵੀ ਮੰਨ ਲਓ ਜੇ ਨਾ ਪਸੰਦ ਆਉਂਦਾ ਫੇਰ?
पुत फिर भी मैं चुप करके ब्याह करा लेना सी क्योंकि साढ़े दोहां दे घरे तू जमना सी। सरदार जी आज बड़े दिनों बाद तुहाडे मुबारक कदम केसर दे वेड़े च पए। केसर दे वेड़े दा ता देखो रेता भी केसर हो गया। वेड़े ना दिया कर वैर ने वो कम्मा कर ने बड़ा उलझे हैं। अंग्रेज ले आवी समान नवी डिलीवरी आई है पाउडर की वो मान साहब की रिटायरमेंट आ उन्होंने उलझा रखा मैं। शुक्र है सरदार जी थोड़ी साढ़े नाल व्यापार की सांझ है नहीं तो जनाब दे दीदार नु ही तरस तरस के मर जाती केसर। तेरे नाल व्यापार की नहीं प्यार की सांझ है साड़ी नौकरी च ना सौ और तो मिलती ने दिहाड़ी च पर कदे किसी वाला अख भरके नहीं वेख्या। बीजी जब व्याह की गल करते हैं मैं तो भी टाल जाना एडी किस्मत ते नहीं है इस बद किस्मत दी के बीजी दे चरणा च मत्था टेक सके पर हां एक वादा जरूर कर दिया कि एक दिन तेरे कदमा च जान टेक देवेगी केसर। तेन चार साल हो गए पट्ठे दवाई नू केसर तेरा अंग अंग अजे भी पट्ठे दी हड्डां वांग दा हाँ जी सरकार हुण दसो कोई गल असली गल तां करनी आ तेरे नाल हजे ओए तां मैनूं पता ही आ बई जिन्ना चिर तूं मेरे नाल लड़े ना तां मैनूं गाला ना कढ़े तेरा दिन नहीं लंघदा बड़ा प्यार करदी आ चंद्रगे ताईओं तां एतवार वाले दिन भी मिलन आ गई। बकवास ना कर आ लै नवां फोन एह्दे च पा अपना सिम ते पुराना फोन सुट दे थर्मल वालियां झीलां च समझिया जे हुण तूं मेरा फोन ना चुकिया जां मैसेज दा रिप्लाई ना दित्ता फिर पता झीलां च कौन डिगू तू और कौन मैं नहीं तू आ फट पूजा तो बहुत कॉस्टली है यार महंगा फोन है यार मैं नहीं ले सकता। बाला ना बोल अंदर तो चॉकलेट दे लड्डू फुटी जांदे आ सब पता मैनू इन्ना महंगा गिफ्ट मैं नहीं ले सकता। नहीं यार सच्ची महंगा यार ये कोई नहीं नेक्स्ट वीक मेरा बर्थडे आ रहा है उदों तू मैनू इस तो कॉस्टली गिफ्ट ले दी हिसाब बराबर हो जू। चल मैं हुन चलदी हां मेरी कजन आई हुई है मैं तैनू कल मिलदी हां बाय। है तो कैंट बाय ओ खड़ जा
ਗੋਲੀਆਂ ਵੀ ਚਲਾਉਣੀਆਂ ਦੇ ਕਿੰਗ ਦੇ ਵਿਆਹ ਤੋਂ ਬਾਅਦ ਮੈਨੂੰ ਜਮੂ ਡਰ ਲੱਗਦਾ ਤੈਨੂੰ ਆਓ ਦੱਸ ਕਿਉਂ ਰੌਲਾ ਪਾਇਆ ਸਾਲਿਓ ਪਤਾ ਨਹੀਂ ਤੁਹਾਡੀ ਭਾਬੀ ਕੋਲ ਬੈਠਾ ਮੈਂ ਇਹ ਤਾਂ ਤੈਨੂੰ ਦਿਲਪ੍ਰੀਤ ਦੱਸੂਗੀ 11 ਨੰਬਰ ਵਾਲੀ ਕੱਲ ਸ਼ਾਮ ਮੈਨੂੰ ਟਿੱਕਾ ਮਿਲਿਆ ਸੀ ਬੀਕਨੇ ਸਵੀਟਸ ਦੇ ਸਾਹਮਣੇ ਉਹਨੇ ਮੈਨੂੰ ਚੈਲੰਜ ਕੀਤਾ ਕਿ ਆਪਦੇ ਆਲੇ ਨੂੰ ਕਹਿ ਦੀ ਜਾ ਕੇ ਅੱਜ ਸ਼ਾਮ 4 ਵਜੇ ਖਾਲਸਾ ਸਕੂਲ ਦੇ ਗਰਾਊਂਡ 'ਚ ਮਿਲੇ ਜੇ ਦਮ ਹੈ ਤਾਂ ਤੇਰੇ ਵਾਲ ਤਾਂ ਉਹ ਬੈਠਾ ਮਿਲੋ ਏ ਬੋਲਟ ਟਾਈਮ ਕਿੰਨਾ ਹੋਇਆ ਓਏ 1:15 ਚੱਲ ਠੀਕ ਆ ਜੇ ਅਗਲੇ ਨੇ ਝੰਡੀ ਗੱਡੀ ਆ ਤਾਂ ਪਟਨੀ ਤਾਂ ਆਪਾਂ ਨੂੰ ਪਊਗੀ ਫਿਰ ਦਿਲਪ੍ਰੀਤ ਤੈਨੂੰ ਇੱਕ ਹੋਰ ਗੱਲ ਵੀ ਕਹਿਣਾ ਚਾਹੁੰਦੀ ਆ ਉਹ ਸੁਣ ਅੱਛਾ ਹੁਣ ਕੀ ਕਹਿਣਾ ਹਾਂਜੀ ਦੱਸੋ ਆ ਡੈਡੀ ਦਾ ਉਹਨਾਂ ਦੀ ਅਲਮਾਰੀ ਚੋਂ ਕੱਢ ਕੇ ਲੈ ਕੇ ਆਈ ਆ ਜੇ ਤੁਹਾਨੂੰ ਲੋੜ ਹੈ ਤਾਂ ਲੈ ਜਾਓ ਸ਼ਾਮ ਨੂੰ ਤੂੰ ਇਹਨੂੰ ਵਿੱਚ ਰੱਖ ਭੈਣ ਮਨੇ ਤੂੰ ਮਰਵਾਏਗੀ ਮੈਨੂੰ ਇਹੋ ਜਿਹੀਆਂ ਚੀਜ਼ਾਂ ਘਰੇ ਅਲਮਾਰੀ ਚ ਰੱਖੀ ਦੀਆਂ ਤੂੰ ਜਾ ਮੇਰੀ ਭੈਣ ਤੂੰ ਘਰੇ ਜਾ ਇਹ ਤੇਰਾ ਇਹਨੂੰ ਕਰ ਸਟਾਰਟ ਚੱਲ ਚੱਲ ਤੂੰ ਘਰੇ ਚੱਲ ਕੇ ਆਰਾਮ ਕਰ ਅਸੀਂ ਦੇਖ ਲਾਂਗੇ ਹੌਲੀ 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 ਸੰਭਾਲ ਕੇ ਜਾਈ ਮਰਵਾ ਤੇ ਸੀ ਮੇਰੇ ਸਾਲਿਆਂ ਨੇ ਜਾ ਮੇਰੀ ਮਾਂ ਨਾ ਤੁਸੀਂ ਸਾਲੇ ਦੰਦ ਕੱਢੀ ਜਾਂਦੇ ਹੋ ਜੇ ਪੁਲਿਸ ਨੂੰ ਪਤਾ ਲੱਗ ਗਿਆ ਨਾ ਇੱਕ ਮਹੀਨਾ ਇੱਕ ਦੂਜੇ ਦਾ ਪਿੱਛਾ ਸਿੱਕਣਾ ਪਊਗਾ ਉਹ ਨਾਲੇ ਆਹ 11 ਨੰਬਰ ਵਾਲੀ ਹੈ ਕਿ 10 ਨੰਬਰ ਵਾਲੀ ਹੈ ਮੈਨੂੰ ਤਾਂ ਇਹ ਜੋਰੇ 10 ਨੰਬਰੀ ਦਾ ਫੀਮੇਲ ਵਰਜਨ ਲੱਗਦੀ ਹੈ ਕਿੰਗੋ ਉਹ ਚੁੱਪ ਕਰੋ ਯਾਰ ਗੁੱਗੂ ਫਿਰ 4 ਵਜੇ 4 ਵਜੇ ਟਿੱਕੇ ਵਰਗੇ ਦਾਣਿਆਂ ਦੀਆਂ ਖਿੱਲਾਂ ਬਣਦੀਆਂ ਸਾਰਾ ਬਠਿੰਡਾ ਵੇਖੂਗਾ ਆਖਰੀ ਵਾਰ ਹੈ ਅੱਜ ਤੋਂ ਬਾਅਦ ਜੇ ਤੁਸੀਂ ਵਿੱਚ ਮਾਮਾ ਜੀ ਚੁੱਪ ਵਿੱਚ ਨਾ ਬੋਲ ਮੈਨੂੰ ਤੇਰੀ ਸਫਾਈ ਨਹੀਂ ਚਾਹੀਦੀ ਤੁਸੀਂ ਜੋ ਵੀ ਕੀਤਾ ਗਲਤ ਕੀਤਾ ਜਾਂ ਠੀਕ ਕੀਤਾ ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਮੈਨੂੰ ਮਤਲਬ ਸਿਰਫ ਇਸ ਗੱਲ ਨਾਲ ਹੈ ਕਿ ਇਸ ਤੋਂ ਪਹਿਲਾਂ ਮੈਂ ਤੇਰੇ ਪਿਓ ਕਰਕੇ ਇੱਕ ਵਾਰ ਥਾਣੇ ਆਇਆ ਸੀ ਤੇ ਅੱਜ ਤੇਰੇ ਕਰਕੇ ਆਇਆ ਹੁਣ ਤੋਂ ਬਾਅਦ ਤੂੰ ਆਪਣੀ ਕਰਨੀ ਦਾ ਆਪ ਜ਼ਿੰਮੇਵਾਰ ਹੋਏਗਾ ਇਹੋ ਜਿਹੇ ਕਿਸੇ ਕੰਮ 'ਚ ਮੈਨੂੰ ਤੂੰ ਆਪਣੇ ਨਾਲ ਨਾ ਸਮਝੇ ਸਮਝਿਆ ਚਲੋ ਆਪਣਾ ਆ ਗਿਆ ਓਏ ਆ ਜੈਸਨ
ਕੱਢ ਗੱਡੀ ਓ ਗੱਡੀ ਉੱਤੇ ਖੜੇ ਵਾਲਾ ਲੋਕੋ ਚੱਬ ਕੇ ਆ ਟੌਰ ਨਾਲ ਮਿੱਤਰਾਂ ਦੀ ਮੁੱਛ ਖੜੀ ਆ ਸਾਡੇ ਹੱਥਾਂ ਨਾਲ ਤੇਰੀ ਗੱਲ ਸੁੱਜ ਗਈ ਆ ਲੋਕਾਂ ਨੂੰ ਤੂੰ ਕਹਿਣਾ ਓਏ ਪਰੇਂਟ ਲੜੀ ਆ ਜੈਮ ਦਾ ਯਕੀਨ ਗੱਭਰੂ ਉੱਠ ਤੜਕੇ ਨੂੰ ਛੋਲੇ ਚੱਬਦੇ ਆ ਅੱਪੂ ਦੀ ਸਪੋਰਟ ਦੂਜੀ ਬਾਬੇ ਦੀ ਆ ਉੱਠ ਫਿਰ ਤੇਰੇ ਦੱਬਿਆਂ ਦਾ ਕਿੱਥੇ ਦੱਬਦੇ ਆ ਦਿਨ ਕਾਨੂੰਨ ਦਾ ਰਾਤ ਜੁਰਮ ਦੀ ਇੱਕ ਹਫ਼ਤਾ ਰਹਿ ਗਿਆ ਮੇਰੇ ਰਿਟਾਇਰ ਹੋਣ 'ਚ ਆਪਣੇ ਬੰਦਿਆਂ ਦੀਆਂ ਵਾਗਾਂ ਖਿੱਚ ਕੇ ਰੱਖੀ ਜੀ ਮੈਂ ਤੋਂ ਬਾਅਦ ਇੱਥੇ ਚੌਹਾਨ ਆ ਰਿਹਾ ਡੀ ਐਸ ਪੀ ਸਹੋਤਾ ਉਹਦਾ ਖਾਸ ਬੰਦਾ ਹੈ ਇਸੇ ਕਰਕੇ ਕਦੇ ਮੈਂ ਉਹਨੂੰ ਆਪਣੇ ਨੇੜੇ ਨਹੀਂ ਲੱਗਣ ਦਿੱਤਾ ਧਿਆਨ ਰੱਖੀ ਇਸ ਗੱਲ ਦਾ ਪਰ ਸਰ ਜੀ ਤੁਸੀਂ ਤਾਂ ਮਹਿਕਮੇ ਲਈ ਰਿਟਾਇਰ ਹੋਵੋਗੇ ਜੀ ਮੇਰੇ ਲਈ ਨਹੀਂ ਮੇਰੇ ਲਈ ਤਾਂ ਤੁਸੀਂ ਵੱਡੇ ਸਾਹਿਬ ਰਹੋਗੇ ਆਈ ਐਮ ਪ੍ਰਾਊਡ ਆਫ ਯੂ ਮਾਈ ਸਨ ਮਾਣ ਹੈ ਮੈਨੂੰ ਤੇਰੇ 'ਤੇ ਤੇਰੇ ਬਾਪ ਦੀ ਤਰ੍ਹਾਂ ਡੀ ਐਸ ਪੀ ਨਰਦੇਵ ਸਿੰਘ ਸੇਖੋਂ ਕਮਾਲ ਦਾ ਅਫਸਰ ਸੀ ਤੇਰਾ ਬਾਪ ਡਿਪਾਰਟਮੈਂਟ ਵਾਲੇ ਉਹਨੂੰ ਐਨਕਾਊਂਟਰ ਸੇਖੋਂ ਕਹਿੰਦੇ ਸੀ ਤੈਨੂੰ ਪਤਾ ਗਹਿਰੀ ਵਾਲਿਆ ਆਪਣੇ ਐਸ ਐਸ ਪੀ ਸਾਹਿਬ ਦਾ ਪਿਓ ਤੇ ਦਾਦਾ ਫੀਮ ਦੇ ਬਲੈ ਕੀਏ ਸੀ ਤੇ ਐਸ ਐਚ ਓ ਸਾਹਿਬ ਦਾ ਪਿਓ ਝੂਠੇ ਮੁਕਾਬਲਿਆਂ ਦਾ ਸਪੈਸ਼ਲਿਸਟ ਇਹ ਆਪ ਵੀ ਦੋਨੇ ਸਿਰੇ ਦੇ ਕਰਪਟ ਹੈ ਪਰ ਟੌਰ ਦੇਖ ਲਾ ਕਿੰਨੀ ਹੈ ਇੱਥੇ ਮਾਤਲਾਂ ਨੇ ਪੀ ਪੀ ਦਾਰੂ ਵਧਾ ਵਧਾ ਗੋਗੜਾਂ ਵੱਧ ਤੋਂ ਵੱਧ 50,000 ਤਨਖਾਹ ਤੇ ਰਿਟਾਇਰ ਹੋ ਜਾਣਾ ਸਾਲੀ ਆ ਵੀ ਕੋਈ ਜ਼ਿੰਦਗੀ ਹੈ ਬਾਲੀ ਮੱਚਿਆਂ ਪਿਆ ਪਤੰਦਰਾ ਉਹ ਸਾਡਾ ਤਾਂ ਮਾਇਕਮਾ ਹੀ ਐਸਾ ਹੈ ਇੱਥੇ ਜੁਰਮ ਤੇ ਕਾਨੂੰਨ ਦੋਨੇ ਇੱਕੋ ਵਰਦੀ ਦੀਆਂ ਜੇਬਾਂ 'ਚ ਰਹਿੰਦੇ ਹਾਂਜੀ ਕੀ ਪ੍ਰੋਗਰਾਮ ਬਣਿਆ ਫਿਰ ਕਾਹਦਾ ਪ੍ਰੋਗਰਾਮ ਹਾਏ ਪਾਗਲ ਮੇਰੇ ਬਰਥਡੇ ਦਾ ਓ ਕੀ ਗਿਫਟ ਦੇਵੇਂਗਾ ਕਿੱਥੇ ਪਾਰਟੀ ਕਰੇਗਾ ਕੁਝ ਸੋਚਿਆ ਤਾਂ ਹੋਣਾ ਹੀ ਆ ਓਏ ਹਾਂ ਉਹ ਤਾਂ ਸਾਰਾ ਪ੍ਰੋਗਰਾਮ ਬਿਲਕੁਲ ਫਿੱਟ ਹੈ ਬਸ ਆਪਾਂ ਕਾਰਡ ਬਾਨੇ ਦੇਣੇ ਆ ਤੇ ਸਾਰੇ ਬਠਿੰਡੇ 'ਚ ਵੰਡ ਦੇਣੇ ਆ ਤੇ ਪੂਜਾ ਵੈਡਸ ਗਗਨਦੀਪ ਸਿੰਘ ਗਿੱਲ ਕੀ ਬਕਵਾਸ ਕਰੀ ਜਾਣਾ ਮੈਂ ਬਰਥਡੇ ਦੀ ਗੱਲ ਕਰ ਰਹੀ ਹਾਂ ਤੂੰ ਕੀ ਭੌਂਕੀ ਜਾਣਾ ਉਹ ਨਹੀਂ ਯਾਰ ਭੌਂਕ ਨਹੀਂ ਰਿਹਾ ਤੈਨੂੰ ਦਿਲ ਦੀ ਸੱਚੀ ਗੱਲ ਦੱਸ ਰਿਹਾ ਉਹ ਜੱਟ ਦਾ ਨਾ ਇੱਕ ਸੁਪਨਾ ਜੱਟ ਕੋਲੇ ਹੋਵੇ ਬੁਲਟ ਜੋ ਕਿ ਮੇਰੇ ਕੋਲੇ ਹੈਗਾ ਤੇ ਪਿੱਛੇ ਬੈਠੀ ਹੋਵੇ ਤੂੰ ਘੈਂਟ ਜਿਹਾ ਸੂਟ ਤੇ ਕੱਢਵੀਂ ਜੁੱਤੀ ਪਾ ਫਿਰ ਨਾ ਆਪਾਂ ਪ੍ਰੀ ਵੈਡਿੰਗ ਸ਼ੂਟ ਕਰਾਈਏ ਸਲੋ ਮੋਸ਼ਨ ਦੇ ਵਿੱਚ ਹਾਂ ਗੁੱਗੂ ਉਹ ਗੱਲ ਸੁਣੋ ਤੇਰੀ ਭਾਬੀ ਦਾ ਜਨਮ ਦਿਨ ਆ ਲੱਖ ਰੁਪਈਏ ਦਾ ਖਰਚਾ ਖੜਾ ਹੋ ਗਿਆ ਯਾਰ ਕਿੰਨੇ ਕੁ ਕਰ ਸਕਦੇ ਤੁਸੀਂ ਕਿੰਗ ਤੇ ਪ੍ਰਿੰਸੀ ਨਾਲ ਗੱਲ ਕਰ ਲੈਣੇ 15,000 ਕਰ ਲਾਂਗੇ ਰਲ ਮਿਲ ਕੇ ਬਸ ਉਹ ਯਾਰ ਅੱਜ ਸਾਡੇ ਵਾਲਾ ਚੌਧਰੀ ਨਾਲ ਆੜਤੀ ਤੇ ਤੱਤਾ ਹੋਇਆ ਫਿਰਦਾ ਨਹੀਂ ਤਾਂ ਸਾਰੇ ਉਹਦੇ ਤੋਂ ਹੀ ਫੜ ਲੈਂਦੇ ਚੱਲ ਦੇਖ ਕੀ ਕਰ ਸਕਦੇ ਆ ਬਾਕੀ ਲਾਉਣਾ ਮੈਂ ਜਗਾੜ ਕਰੋ ਕੁਛ ਪੈਸੇ ਦੀ ਕੋਈ ਗੱਲ ਹੀ ਨਹੀਂ ਛੋਟੇ ਭਾਈ ਤੂੰ ਕਹਿਤਾ ਸਮਝ ਲਾ ਕੰਮ ਹੋ ਗਿਆ ਤੂੰ 50 ਛੱਡ ਲੱਖ ਲੈ ਲਈ ਕਾਲੇ ਵੀਰ ਦਾ ਗੇੜਾ ਲਵਾਓ ਨਾਲ ਸੰਘਰੀਏ ਹੈਂ ਤੂੰ ਜਾ ਇਹਨਾਂ ਨਾਲ ਸ਼ਾਮ ਨੂੰ ਆਉਂਦੇ ਇਹਨੂੰ ਪੈਸੇ ਤੇਰੇ ਹੱਥ 'ਤੇ ਧਰ ਦੂੰ ਠੀਕ ਹੈ ਠੀਕ ਹੈ ਬਾਈ ਬਹੁਤ ਮਿਹਰਬਾਨੀ ਯਾਰ ਗੱਲ ਸੁਣ ਇਹਨਾਂ ਨਵੇਂ ਮੁੰਡਿਆਂ ਦਾ ਆਪਣੇ ਖੰਭਾਂ ਹੇਠ ਹੋਣਾ ਬਹੁਤ ਜ਼ਰੂਰੀ ਹੈ ਇਹ ਉਹ ਅੰਡੇ ਆ ਜਿੰਨਾਂ 'ਚੋਂ ਨਿਕਲੇ ਬੱਚੇ ਆਪਾਂ ਰਿੰਨ ਕੇ ਖਾਣੇ ਆ ਠੀਕ ਹੈ ਨਾ
ਮੱਥਾ ਟੇਕ ਦਾ ਬਾਈ ਇੱਥੋਂ ਹੁੰਦੀ ਆ ਮਾਲ ਦੀ ਅਸਲੀ ਸਪਲਾਈ ਸਾਡੇ ਅਰਗੇ ਤਾਂ ਐਵੇਂ ਦੋ ਦੋ ਸ਼ੀਸ਼ੀਆਂ ਪਿੱਛੇ ਜਿੰਦਲ ਦੀਆਂ ਮਿਹਨਤਾਂ ਕਰੀ ਜਾਂਦੇ ਆ ਸਵਰਗ ਹੀ ਆਵੇ ਮੋਰ ਓ ਮੋਰਾ ਹਾਂਜੀ ਬਾਈ ਉਰੇ ਆਵੇ ਸਾਲਿਆ ਇੱਕ ਫੋਟੋ ਕਰ ਦੇ ਜ਼ਰੂਰ ਬਾਈ ਖੜੇ ਉਹ ਤੂੰ ਖਾਲੀ ਹੱਥ ਬਾਈ ਵਧੀਆ ਨਹੀਂ ਲੱਗਦਾ ਤੂੰ ਆਹ ਫੜ ਹੱਥ ਚ ਹੁਣ ਬਣਿਆ ਬਾਈ ਅਸਲੀ ਸੰਜੇ ਦਾ सिर्फ एक कदम उठा था गलत राहे शौक में मंजिल तमाम उम्र मुझे ढूंढती रही लाहौर दा शरारा ते बरेली दियां वालियां आ देना है गिफ्ट तैनू कल ही मंगा लिया लाहौर दा शरारा ते बरेली दियां वालियां देना है गिफ्ट तैनू कल ही मंगा लिया साल विच इक केड़ा आउना रोज रोज नी कर ले तू कॉलेज ओने बहुतियां क्लोज नी अरेंजमेंट सारा ही डन कुड़े पीण ते नाले खान दा सेलिब्रेशन चलण गे ਯਾਰਾਂ ਨਾਲ ਚਿਰ ਤੋਂ ਸੀ ਕਰਦਾ ਸਲਾਨੀ ਆਓ ਇੱਕ ਇੱਕ ਸਾਰਿਆਂ ਨਾਲ ਚੱਲੂ ਗੱਟ ਕਰਕੇ ਦੇਣੇ ਸਰਪ੍ਰਾਈਜ਼ ਬਣੇ ਰੱਖੇ ਸੈੱਟ ਕਰਕੇ ਫਸਟ ਡਿਸੀਜ਼ਨ ਤੂੰ ਕੁੜੀਏ ਨਾ ਹੋਰ ਕਿਸੇ ਨੂੰ ਜਾਣਦਾ ਸੈਲੀਬ੍ਰੇਸ਼ਨ ਚੱਲਣ You're a friend.
माता कित्थे हो तुसी? माता नहीं, माता रानी बोल दी है वीरे। मम्मी तो बाजार गए या समान लैन ते फोन करे ही छड़ गए। ओ चंगा काली माता, बालियां गल्ला ना मार, कट फोन। मैनू पता मां कित्थे है, लेके चलदा। पालो सी अपने पिंडों आ कुड़ी, अपने कोल ही रहिंदी है। माँ। हाँ पूजा, दस्या सी ना मैं। सत श्री अकाल। आ फड़ ते मेरे पीछे पीछे आ जा। इनू निक्के हुंदे तो ही काला रंग बाला ही पसंद है। आ देखता सोना। हाँ जी मम्मी, बहुत सोना। मां की करी जाने यार तुसी? मैं थोनू कुड़ी दिखाउन लेके आया जिहदे नाल ब्याह करवाउणा। तुसी हुण काले पीले रंगां चल जाई जाने हो। क्यों? मेरी नूह ने घर बार नहीं संभालना, इहनू सारा कुछ पता होना चाहिए। ਇਹਦਾ ਮਤਲਬ ਥੋੜੀ ਜੈਸਾ? ਜੇ ਮੇਰੀ ਜੈਸ ਨਾ ਹੁੰਦੀ ਤਾਂ ਮੈਂ ਸਮਾਨ ਵਾਲੀ ਟਰਾਲੀ ਨੂੰ ਹੱਥ ਨਹੀਂ ਸੀ ਲਾਉਣ ਦੇਣਾ। ਵੀ ਮਾਰਦੀ ਖੌਂਸੜੇ ਤੇਰੇ ਤੇ ਤੇਰੀ ਸਹੇੜ ਦੇ। ਇਹ ਤਾਂ ਮੇਰੇ ਘਰ ਦੀ ਰਾਣੀ ਬਣੂਗੀ। ਦੇਖ ਤਾਂ ਸਹੀ ਮੱਥਾ ਕਿੰਨਾ ਭਾਗਾਂ ਵਾਲਾ ਹੈ। विक्रम चौहान होंगे नवे जिला पुलिस मुखी। बठिंडा जिला पुलिस मुखी सरदार जय सिंह मान आज सेवा मुक्त हो गए हैं। साला इत्थे बेटा दारू क्यों पी जाना, मैनूं समझ नहीं आ रही। मान साहब दी रिटायरमेंट दी खुशी च या चौहान दे आउण दी खुशी च? ओ भाई जी, ए शर्मे सैणी संधु मान चौहान ए सब आउंदे जांदे रहिंदे आ। गल यारां दी यारी दी हुंदी है। बीजी ने ता सिरा ही लाता। ओ लाउणा ही आ, आखर बेबे की दी है। ओ चंगा चंगा, अगले साल मेरी भी बेबे होनी है, फिर करूं तेरे नाल गल। वट्टा आया। चल हुण बाल तेरे पाले चा, तू भी कर करे गल। ते शहर दे सुनियार नंबर वन यानी के वरिंदर वर्मा नूं बना जट दा सोहरा। ओ नाले मैं भी हवा करया करूं कि जिहड़ी ओ वर्मा ज्वेलर दी दुकान ओ जट दे सौहरियां दी। चल पागल जा, गल भी नहीं करनी आउंदी। सच्ची जमा ही बेवकूफ आं तू। गल क्यों नहीं करनी आउंदी? ना जदों तू मेरे नाल फसी सी उदों कड़ा मैं आइंस्टाइन सी जिन्हें बल्ब दी खोज कीती सी। ओ जट ता ओ जे ही हुंदे आ यार। फसी? ओ माय गॉड, किन्ना चीप वर्ड आ। हो गया फिट बलैती पुरजा देसी इंजन नाल जी। हो गया फिट बलैती पुरजा देसी इंजन नाल जी। ਕੋਗੜਾ ਗੱਲ ਨਹੀਂ ਸਮਝਿਆ। ਦੇਖ ਸਾਡੇ ਮਹਿਕਮੇ ਚ ਵੀ ਨਾ ਗਰੁੱਪ ਬਣੇ ਹੁੰਦੇ ਆ, ਵੱਡੇ ਅਫਸਰਾਂ ਦੇ, ਛੋਟਿਆਂ ਦੇ। ਹੁਣ ਮਾਨ ਸਾਹਿਬ ਨਾਲ ਤਾਂ ਮੇਰੀ ਚੰਗੀ ਬਣਦੀ ਹੈ, ਪਰ ਚੌਹਾਨ ਨਾਲ ਨਹੀਂ ਬਣਦੀ। ਉੱਤੋਂ ਮਾਨ ਸਾਹਿਬ ਦੀ ਚੌਹਾਨ ਨਾਲ ਨਹੀਂ ਬਣਦੀ। ਸਮਝ ਰਹੇ ਗੱਲ? ਇਹਦਾ ਮਤਲਬ ਹੈ ਚੌਹਾਨ ਸਾਹਿਬ ਦੀ ਗੁੱਡ ਬੁੱਕ ਚਾਉਣ ਲਈ ਮੈਨੂੰ ਆਊਟ ਆਫ ਦਾ ਵੇ ਜਾ ਕੇ ਕੰਮ ਕਰਨੇ ਪੈਣੇ ਆ। ਤੇ ਬਾਈ 2 ਮਹੀਨੇ ਤੁਸੀਂ ਕੋਈ ਹਰਕਤ ਨਾ ਕਰਿਓ। ਉਹ ਬਾਈ ਜੀ, ਅਸੀਂ ਤਾਂ ਤੁਹਾਡੇ ਨਾਲ ਹਾਂ, ਤੁਸੀਂ ਜਿਵੇਂ ਕਹੋਗੇ ਉਵੇਂ ਕਰਾਂਗੇ, ਫਿਕਰ ਨਾ ਕਰੋ। ਫਿਕਰ ਤਾਂ ਬਈ ਇੱਕ ਗੱਲ ਦਾ, ਜਿਹੜਾ ਆਪਰੇਸ਼ਨ ਹੈ ਨਾ ਕਲੀਨ ਸਿਟੀ, ਇਹਦੇ ਲਈ 2-4 ਕੇਸ ਤਾਂ ਗੱਡਵੇਂ ਜੇ ਦੇਣੇ ਪੈਣੇ ਹੈ। ਤੁਸੀਂ ਵੀ ਦਿਓ ਕੋਈ ਕੇਸ ਯਾਰ।
ਤੁਸੀਂ ਟੈਨਸ਼ਨ ਨਾ ਲਓ ਬਾਈ ਉਹ ਤੁਸੀਂ ਕੇਸ ਲਓ ਗੱਡਵਾਂ ਕਰੋ ਵਟਸਐਪ ਚੈੱਕ ਆਪਣਾ ਅੱਜ ਦੀ ਰਾਤ ਸਵੇਰ 5 ਵਜੇ ਤੱਕ ਸਿਰ ਥੱਲੇ ਬਾਂਹ ਦੇ ਕੇ ਸੌਂ ਜਾ ਚੱਕ ਕਾਲਿਆ ਭੈਣ ਜੀ ਵਾਲਾ ਨੇ ਆਏ ਕਦੇ ਦਰਵਾਜ਼ਾ ਖੜਕਾਇਆ ਨੀ ਕੌਣ ਹੈ ਭਾਈ बदमाश नू दिखाओ पंजाब पुलिस की ताकत जी जनाब चलो हर पास सिटू अंदर चलो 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 खिचो गड्डी ਬਠਿੰਡਾ ਦੇ SSP ਵਿਕਰਮ ਚੌਹਾਨ ਵੱਲੋਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਕਸਣ ਲਈ ਮਿਸ਼ਨ ਫ੍ਰੀ ਪੰਜਾਬ ਦਾ ਆਗਾਜ਼ ਕੀਤਾ ਗਿਆ ਹੈ ਜਿਸ ਦੇ ਤਹਿਤ ਵੱਡੀ ਗਿਣਤੀ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਕਾਬੂ ਕੀਤਾ ਗਿਆ ਫੜੇ ਗਏ ਤਸਕਰਾਂ ਵਿੱਚ ਸਥਾਨਕ ਕਾਲਜ ਦਾ ਵਿਦਿਆਰਥੀ ਗਗਨਦੀਪ ਸਿੰਘ ਵੀ ਸ਼ਾਮਿਲ ਹੈ ਪੁਲਿਸ ਦਾ ਕਹਿਣਾ ਹੈ ਕਿ ਗਗਨਦੀਪ ਸਿੰਘ ਬੀਟੈਕ ਦਾ ਵਿਦਿਆਰਥੀ ਹੈ ਅਤੇ ਉਹ ਕਾਲਜ ਵਿੱਚ ਨਸ਼ਾ ਸਪਲਾਈ ਕਰਦਾ ਸੀ ਬਠਿੰਡਾ ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਨੇ ਕਿਹਾ ਹੈ ਕਿ जाओ जाके अपने यार बेली का हाल चाल पुछो जिदे नाल फुकरियां मारदे रोज पुठे पंगे लेंदे सी हुण उहनूं कल्ले नूं क्यों छड़ता जाओ जाके खाओ उहदे नाल जेल दियां रोटियां ते रही मेरी भैन दी गल उहनूं इत्थे मैं आपे संभाल लूंगा नाले ये गल आपदे यार नु भी कह दियो नशे दा समान तां तेरे घरों मिल गया फोटो च तेरे को कट्टा भी सी ओ दस किथे है किथे है ओ बोल किथे है ओ बोल जा रहा है जे फोटो च तेरे हाथ च कट्टा सी ता होर हथियार भी होंगे तेरे को ਦੇ ਹਥਿਆਰ ਕਿੱਥੇ ਨੇ ਤੇਰੇ ਬਾਕੀ ਦੇ ਸਾਥੀ ਕਿੱਥੇ ਨੇ ਬੋਲ ਬੋਲ ਹਥਿਆਰ ਅਜੇ ਤਾਂ ਹੈ ਨਹੀਂ ਚਾਹੁੰਦਾ ਪਰ ਇੱਕ ਦਿਨ ਜ਼ਰੂਰ ਹੋਣਗੇ
ਜੀ ਅੱਜ ਤਾਂ ਹੈ ਨਹੀਂ ਪਰ ਇੱਕ ਦਿਨ ਕਾਫਲਾ ਹੋਊਗਾ ਜਿਹੜੇ ਰਾਹਾਂ ਤੇ ਤੁਸੀਂ ਮੈਨੂੰ ਤੋਰ ਰਹੇ ਹੋ ਨਾ ਆਉਣ ਵਾਲੇ ਦਿਨਾਂ ਵਿੱਚ ਬਹੁਤ ਔਖਾ ਹੋਊਗਾ ਤੁਹਾਡਾ ਮਹਿਕਮਾ ਅੱਛਾ ਤੇਰੇ ਤਾਂ ਬਾਪ ਦਾਦੇ ਵੀ ਬੋਲਣਗੇ ਤੇਰੇ ਹੱਡਾਂ ਚੋਂ ਕੱਢੂ ਮੈਂ ਸਾਰਾ ਕੁਛ ਤੁਸੀਂ ਜਿਹੜਾ ਗੰਦ ਪਾਇਆ ਪੰਜਾਬ 'ਚ जाके परां कर क्या लोग भी साले ਤੇ ਸ਼ਿਕੰਜਾ ਕਸਣ ਲਈ ਮਿਸ਼ਨ ਫ੍ਰੀ ਪੰਜਾਬ ਦਾ ਆਗਾਜ਼ ਕੀਤਾ ਗਿਆ ਹੈ ਜਿਸ ਤਹਿਤ ਵੱਡੀ ਗਿਣਤੀ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਕਾਬੂ ਕੀਤਾ ਗਿਆ ਹੈ ਫੜੇ ਗਏ ਤਸਕਰਾਂ ਵਿੱਚ ਸਥਾਨਕ ਕਾਲਜ ਦਾ ਵਿਦਿਆਰਥੀ ਗਗਨਦੀਪ ਸਿੰਘ ਵੀ ਸ਼ਾਮਿਲ ਹੈ ਪੁਲਿਸ ਦਾ ਕਹਿਣਾ ਹੈ ਕਿ ਗਗਨਦੀਪ ਸਿੰਘ ਬੀਟੈਕ ਦਾ ਵਿਦਿਆਰਥੀ ਆ ਵੇਖ ਲੈ ਤੇਰੀ ਕਾਲਜ ਦੇ ਮੁੰਡੇ ਆ ਡਰੱਗ ਸਮਗਲਰ ਕੀ ਦਿਨ ਆ ਗਏ ਤਾਂ ਹੀ ਤਾਂ ਕਹਿ ਰਹੇ ਹਾਂ ਜੀ ਹੁਣ ਪੰਜਾਬ ਰਹਿਣ ਦੇ ਕਾਬਲ ਨਹੀਂ ਰਿਹਾ ਆਪਣੀ ਤਾਂ ਖੈਰ ਹੈ ਬੱਚਿਆਂ ਨੂੰ ਤਾਂ ਬਾਹਰ ਕੱਢੋ कुछ सुख दा साथ आए सब कुछ खत्म हो गया सानू तो आप नहीं पता पूजा के होया की है जो भी होया बहुत बुरा होया जगजीत मैं तो हुन करे गल भी नहीं कर सकती पापा मैनू बाहर भेज रहे ने मेरी भुआ जी कोल ਹੁਣ ਸ਼ਾਇਦ ਆਪਾਂ ਕਦੇ ਨਾ ਮਿਲ ਪਾਈਏ ਭੈਣ ਬਣ ਕੇ ਇਹਨਾਂ ਕਹਿ ਸਾਡੀ ਤਾਂ ਚੱਲ ਕੋਈ ਗੱਲ ਨਹੀਂ ਪਰ ਉਹਦਾ ਅੰਦਰ ਬੈਠੇ ਦਾ ਕੀ ਹਾਲ ਹੋਏ ਤਾਂ ਸੋਚ ਹੁਣ ਜੇ ਸਭ ਪਤਾ ਲੱਗਿਆ ਉਹ ਤਾਂ ਜਮੀ ਮਰ ਜੂ ਇਹੀ ਉਹਦੀ ਸਜ਼ਾ ਉਹਦੀ ਤੇ ਤੁਹਾਡੇ ਸਾਰਿਆਂ ਦੀ ਤੁਹਾਡੇ ਵਰਗਿਆਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਫੁਕਰਾਪੰਥੀ ਕਿਵੇਂ ਬੰਦੇ ਨੂੰ ਤਬਾਹ ਕਰ ਦਿੰਦੀ ਹੈ ਵੀਰੇ ਕਰੀ ਹੋਰ ਸੋਚ ਲਾ ਮੈਂ ਸਭ ਸੋਚ ਸਮਝ ਕੇ ਹੀ ਤੁਹਾਨੂੰ ਮਿਲਣ ਲਈ ਫੋਨ ਕੀਤਾ ਸੀ आलो 2 लाख रुपये ओदी जमानत करवा लो तुहानू सारिआं नू ओदी सौ कदे उहनू ए ना दस्सिओ कि पूजा तुहानू मिलके भी गई सी ਸਰਦਾਰਾ ਤੇਰੇ ਪੈਸੇ ਨਹੀਂ ਚਾਹੀਦੇ ਤੇ ਨਾ ਹੀ ਹੁਣ ਤੇਰੇ ਨਾਲ ਵਪਾਰ ਕਰਨਾ ਹੈ ਕੋਈ ਕੇਸਰ ਨੇ ਤੇਰਾ ਸਾਰਾ ਸਮਾਨ ਅੱਗ ਲਾ ਕੇ ਫੂਕਤਾ
जे तू जाए ते मैनू भी जेल सट सकता है नशे बेचन दे जुर्म च। एक मुल्क तेरे कान ते खिंच के की जब ये मरी जानी वो एसएसपी साहब ऐसे कर गया करके दिखाने सी ता चकने पे बंदे विच यो तक चढ़ गया। एक फोटो देख के तुसी मुंडे नु एडा वड्डा मुजरम बना छड्या है हो जे बंदा ही चकना सी ते चरना घोगड़ चकता केसर भाई किसी नु मुजरम साबित कर ली पुलिस नु फोटो दी लोड़ नहीं आती नड़ दो लड़ने किस काम च अपनी जड़ी बनी बनी रहन दे और 6 महीने तक बाहर आ जाऊंगा फिक्र ना कर। चल फिर ठीक है जिस दिन वो मुंडा बाहर आ गया तू भी उस दिन घरे आ सकता है पर वर्दी तो बगैर और रंजीत बनके जिस रंजीत तो केसर जान मारती सी खोलो पैन जी मुंह खोल पैन है हाँ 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 पैन है दस की कहनी है बोल गगन वो तो आने वाला ही है बस दो चार के दिन अच्छा वो तो एवं किसी होर दे भुलेखे लै गई सी पुलिस मेरी गल होगी हाँ ओहो मेरी भैन सब ठीक हो जू हाँ जेड़े रिश्ते जेल च बनते ने उन्होंने बाहरली दुनिया वाले लोग नहीं समझ सकते वह सानू जेल भेजने वाला फिर भावें तेरे वर्गा कोई पुलिसिया क्यों ना हो देख सेखो गुगू मेरा छोटा भरा है तो मैं छेती तो छेती बाहर चाहिए देखो एक तो नवे एस एस पी साहब आए है वो करके पुलिस थोड़ी जी ज़्यादा सरगर्म हो फिर है दूजा अजक ज़्यादातर जड़ियाँ गिरफ्तारियां है ना वो एन डी पी एस के तहत ही हुई हैं एक काम हो सकता है जे पुलिस 6 महीने तक गगनदीप सिंह का चलान पेश ना करे फिर उसकी जमानत हो सकती है तू फिक्र ना कर भाई तेरा अखा मुड़े कदे गगन गिरफ्तार करने की गलती तो मैं करनी नहीं सी ये तो एस एस पी चौहान करके करनी पई फिर तो समझो 2 महीनों के थोड़ा यार थोड़े कोले है जी थैंक यू बोल्ट पूजा मिली सी होए कोई पता उदा फोन लाया सी मैं जेल चो ना उन्हें चक्या ते ना मामे ने चक्या ओ भाई माता तो ठीक है अगे नालों आपा पहला मामे दे घरे चलते हैं अचार ने को गड़र के देखेगा दे मेरे पिछो ना भाई देखे नहीं कितने ये तो छट गए था सासिकल मम्मी की करना है नशे बेचो करो गुंडा करती बहुत डर बनती है ना थोड़ी वो की कहते ने तक पीती है तक शर्म तो नहीं आती मामा प्लीज एक बार मैनू मां बस एक बार मैनू मां नू मिल लेते फिर चाहे मैनू जिद्दियां मर्जी गाला कट ली भावे जुत्तियां मार ली मेरी मेरे घर के एक कमरे अंदर जेड़ी मरीज पई है ना वो तेरी मां होने तो पहला मेरी भैन है ते मेरी मर्जी है कि मैं तेनू अपने घरे वरण देवा या ना वरण देवा जा नहीं वरण देंदा कर की करता है करना तो की है मामा मैं की कर सकता मैं तो बस हाथ जोड़ सकता तेरे पैरी पै सकता ये ड्रामे च बंद करो नहीं तो पुलिस फोन करता तुसी इत्थों जाओ चल यार भाई भूल के भी इस गली ना बढ़े जाओ इतों गुजर
ਐਡੀ ਗੱਲ ਨਹੀਂ ਸੀ ਜਿੱਡੀ ਤੁਸੀਂ ਬਣਾਤੀ। ਉਧਰ ਜਵਾਕ ਵਿਚਾਰਾ ਮਿਲਕਦਾ ਹੈ ਤੇ ਇਧਰ ਭੈਣ ਜੀ ਵੀ ਤਾਂ ਉਸ ਨੂੰ ਉਡੀਕਦੇ। ਬਹੁਤ ਗਲਤ ਕੀਤਾ। ਤੂੰ ਬਾਲੀ ਸਿਆਣੀ ਨਾ ਬਣ, ਤੂੰ ਇਹ ਕਿਉਂ ਭੁੱਲਦੀ ਆ ਕਿ ਉਸੇ ਬਲਕਾਰ ਸਿੰਘ ਦਾ ਮੁੰਡਾ ਹੈ ਜਿਹਦੇ ਕਹਿਣ ਤੇ ਭੈਣ ਨੇ ਪਿਤਾ ਪੁਰਖੀ ਜ਼ਮੀਨ ਚੋਂ ਭਰਾਵਾਂ ਵਾਂਗ ਹਿੱਸਾ ਵੰਡਾ ਲਿਆ ਸੀ। ਨਹੀਂ ਤਾਂ ਅੱਜ ਮੇਰੇ ਕੋਲ 30 ਕਿੱਲੇ ਹੁੰਦੇ। ਪਰ ਇਹ ਤਾਂ ਟਾਈਮ ਹੈ, ਅਸਲ ਚ ਭੈਣ ਨੂੰ ਤਾਂ ਆਪਾਂ ਸੰਭਾਲ ਲਾਂਗੇ ਤੇ ਜਿਹੜੇ ਇਹਦੇ ਘਰ ਹੈ ਨਾ ਇਹਨੇ ਤਾਂ ਸਾਲ ਦੋ ਸਾਲ ਚ ਆਪੇ ਕਿਸੇ ਖੋਖਾ ਤੇ ਪੈ ਜਾਣਾ। ਫਿਰ ਭੈਣ ਦੇ ਹਿੱਸੇ ਆਉਂਦੀ 25 ਕਿੱਲੇ ਜ਼ਮੀਨ ਤੇਰੇ ਕਨੇਡਾ ਰਹਿੰਦੇ ਪੁੱਤ ਦੇ ਨਾਂ ਬੋਲੋ। ਵੀਰੇ ਘਰੇ ਚੱਲੀਏ, ਪਾਲੋ ਨੇ ਚਾਬੀ ਸਿੱਟਦੀ ਸੀ ਕੋਠੇ ਤੋਂ ਘਰ ਦੀ। ਨਾ ਬਿਨਾ ਘਰ ਕਾਹਦਾ ਯਾਰ, ਪਿੰਡ ਚੱਲਦੇ ਆ ਬਾਈ। ਕੋਠੀ ਬੜੀ ਸ਼ਾਨਦਾਰ ਬਣਾਈ ਹੈ ਜੀ। ਅਜੇ ਤਾਂ ਕੰਮ ਚੱਲ ਰਿਹਾ। ਮੇਰੇ ਦਾਦਾ ਜੀ ਤੇ ਬਾਪੂ ਜੀ ਦੀ ਬੜੀ ਇੱਛਾ ਸੀ ਕਿ ਤਲਵੰਡੀ ਦੀ ਸਾਨੂੰ ਉੱਚੀ ਤੇ ਸ਼ਾਨਦਾਰ ਕੋਠੀ ਸਾਡੀ ਹੋਵੇ। ਸਰ ਓਏ ਸਲੂਟ ਨਾ ਮਾਰਿਆ ਕਰ, ਹੁਣ ਤੂੰ ਹੱਥ ਮਿਲਾਇਆ ਕਰ, ਲੈ ਜਾ। ਸਰ ਜੀ ਤੁਹਾਡਾ ਤੇ ਤੁਹਾਡੇ ਅਹੁਦੇ ਦਾ ਸਤਿਕਾਰ ਹੀ ਇੰਨਾ ਜੀ। ਹੋਰ ਸੁਣਾ, ਗੱਲ ਹੋਈ ਮੁੰਡਿਆਂ ਨਾਲ? ਨਹੀਂ ਸਰ, ਗੱਲ ਤਾਂ ਨਹੀਂ ਜੀ ਹੋਈ, ਪਰ ਸੁਣਿਆ ਕਿ ਬਾਹਰ ਆ ਗਏ ਹੋ। ਕਰਦਾ ਮੈਂ ਗੱਲ ਉਹਨਾਂ ਨਾਲ, ਇੱਥੇ ਬੁਲਾ ਲਈ ਉਹਨਾਂ ਨੂੰ। ਹਾਂ ਹਾਂ ਬੁਲਾ ਲਾ। ਗੁੱਗੂ ਆਪਾਂ ਤਲਵੰਡੀ ਚੱਲਦੇ ਹਾਂ ਬਾਈ। ਪਹਿਲਾਂ ਉਹ ਐਸ ਐਸ ਪੀ ਨੀ ਜਿਹੜਾ ਜੈ ਸਿੰਘ ਮਾਨ ਰਿਟਾਇਰ ਹੋਇਆ, ਤੈਨੂੰ ਮਿਲਣਾ ਚਾਹੁੰਦਾ। ਉਹਨੇ ਮੈਥੋਂ ਕੀ ਲੈਣਾ, ਮੈਨੂੰ ਕਿਉਂ ਮਿਲਣਾ ਚਾਹੁੰਦਾ? ਇਹ ਤਾਂ ਹੁਣ ਮਿਲ ਕੇ ਪਤਾ ਲੱਗੂ ਕਿ ਨਹੀਂ। ਹਾਂ ਬਾਈ, ਇੱਕ ਵਾਰ ਮਿਲ ਤਾਂ ਲਓ। ਜਸ਼ਨ ਤਲਵੰਡੀ ਨੂੰ ਕਹਾ ਯਾਰ ਗੱਡੀ, ਚੱਲ ਜਾ ਆਇਆ ਉਹਨੇ। ਹਾਂ ਮੇਰੀ ਡਿਊਟੀ ਸੀ, ਹੁਣ ਤੇਰੇ ਨਾਲ ਕੋਈ ਦੁਸ਼ਮਣੀ ਥੋੜ੍ਹਾ ਮੇਰੀ। ਉੱਤੋਂ ਡਿਪਟੀ ਸਾਹਿਬ ਤਾਂ ਮੌਕੇ 'ਤੇ ਮੌਜੂਦ ਸੀ, ਸਾਰੀ ਕਾਰਵਾਈ ਕਰਨੀ ਪੈਣੀ ਸੀ। ਤੂੰ ਇਹਨਾਂ ਨੂੰ ਪੁੱਛ ਲਾ, ਲਾਲੀ ਦੇ ਕਹਿਣ 'ਤੇ ਮੈਂ ਤੇਰਾ ਚਲਾਣ ਪੇਸ਼ ਨਹੀਂ ਕੀਤਾ, ਤਾਂ ਹੀ ਤੇਰੀ ਜ਼ਮਾਨਤ ਹੋ ਸਕੀ ਅੱਜ। ਪੁਰਾਣੀਆਂ ਗੱਲਾਂ ਸੋਚਣ ਦਾ ਵੇਲਾ ਨਹੀਂ ਕਾਕੇ, ਕੁਛ ਨਵਾਂ ਕਰਨ ਦਾ ਵੇਲਾ ਹੈ। ਮੈਂ ਪੂਰੀ ਤਾਕਤ ਨਾਲ ਤੁਹਾਡੇ ਪਿੱਛੇ ਖੜਾ, ਜੋ ਚਾਹੀਦਾ ਮੈਂ ਤੁਹਾਨੂੰ, ਪੈਸਾ ਹਥਿਆਰ ਬੰਦੇ, ਬਸ ਮੇਰੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੋ ਮੇਰੇ ਲਈ। ਇਸ ਵਾਰ ਆਪਾਂ ਦਮਦਮਾ ਸਾਹਿਬ ਦੀ ਐਮ ਐਲ ਏ ਦੀ ਸੀਟ ਕੱਟਣੀ ਹੈ ਕਿਸੇ ਵੀ ਹਾਲ 'ਚ। ਉਹ ਤੁਸੀਂ ਮੇਰੀਆਂ ਵਾਹਵਾਂ ਬਣਨਾ ਹੈ, ਸੋਚ ਲਓ। ਤੁਹਾਡੇ ਬੱਚੇ ਕਿੱਥੇ ਆ ਮਾਨ ਸਾਹਿਬ? ਬੇਟਾ UK ਹੈ, ਨਿਊਰੋ ਸਰਜਨ, ਬੇਟੀ ਆਸਟ੍ਰੇਲੀਆ ਆਪਣੇ ਹਸਬੈਂਡ ਦੇ ਨਾਲ, ਮੈਂ ਤੇ ਮੇਰੀ ਵਾਈਫ ਇੱਥੇ। ਅਸੀਂ ਵੀ ਸੋਚ ਕੇ ਦੱਸਦੇ ਹਾਂ ਮਾਨ ਸਾਹਿਬ। ਕਿ ਅਸੀਂ ਕਿੱਥੇ ਐਕਸਟੈਂਡ ਕਰਦੇ ਹਾਂ? ਸ਼ੇਰ ਸ਼ਿਕਾਰ ਤੋਂ ਪਹਿਲਾਂ ਕਦੋਂ ਤੋਂ ਸੋਚਣ ਲੱਗ ਗਿਆ? ਜੇ ਚਰਨਾ ਘੋਗੜ ਖੜਾ ਹੁੰਦਾ ਫਿਰ ਵੀ ਸੋਚਦਾ, ਉਹਦਾ ਰਹਿ ਵੀ ਕੀ ਗਿਆ ਤੇਰੇ ਕੋਲ ਕਾਕੇ? ਚੌਹਾਨ ਕਰਕੇ ਸਾਰਾ ਕੁਝ ਤਾਂ ਖਤਮ ਹੋ ਗਿਆ, ਉਡੀਕ ਕਰੂੰਗਾ ਮੈਂ। ਵਾਹ ਸਰ,
कमाल की समझ आ जी तुहाडी यंगस्टर्स की साइकोलॉजी नूं लैके जमा सही थां सट मारी है जी। ਉਹ ਦੇਖ ਯਾਰ ਕਿੱਡਾ ਸੋਹਣਾ। ਹਾਂ ਸੋਹਣਾ ਬਹੁਤ। ਬੋਲਟ ਪੂਜਾ ਕਿੱਥੇ ਹੋਏ? ਉਹਦਾ ਫੋਨ ਕਿਉਂ ਬੰਦ ਆ? ਉਹ ਬਾਈ ਪਤਾ ਨਹੀਂ ਯਾਰ ਪੂਜਾ ਤਾਂ ਕਈ ਦਿਨਾਂ ਦੀ ਕਿੱਥੇ ਆ। ਕੋਈ ਨਾ ਕੱਲ ਕਰਦੇ ਆਪਾਂ ਪਤਾ, ਕੱਲ ਕਰਦੇ। ਕੱਲ ਨਹੀਂ ਹੁਣੇ ਪਤਾ ਕਰਨਾ ਉਹਦਾ। ਜਸ਼ਨ ਗੱਡੀ ਸਟਾਰਟ ਕਰ ਓਏ, ਚੱਲ ਚੱਲ ਗਏ। ਬਾਈ ਬਾਈ ਅੱਜ ਨਹੀਂ, ਕੱਲ ਚੱਲਦੇ ਹਾਂ, ਹੁਣ ਬੈਠੇ ਹਾਂ ਇੱਥੇ ਆਰਾਮ ਨਾਲ। ਹੁਣੇ ਜਾਣਾ, ਨਹੀਂ ਤਾਂ ਦੱਸੋ ਮੈਨੂੰ ਪੂਜਾ ਕਿੱਥੇ ਆ। ਮੈਨੂੰ ਫੋਨ ਨਹੀਂ ਕੀਤਾ, ਮੈਨੂੰ ਮਿਲਣ ਨਹੀਂ ਆਈ, ਫੋਨ ਲੱਗਿਆ ਨਹੀਂ। ਸਾਰੀ ਗੱਲ ਆ ਕੋਈ ਇਹ? ਬਈ ਗੱਲ ਕਰਦੇ ਨੂੰ ਪਤਾ। ਤੂੰ ਦੱਸ ਪੂਜਾ ਕਿੱਥੇ ਆ, ਤੂੰ ਦੱਸ ਸਾਲਿਆ ਪੂਜਾ ਕਿੱਥੇ ਆ, ਤੂੰ ਦੱਸ ਪੂਜਾ ਕਿੱਥੇ ਆ ਮੈਨੂੰ। ਬਈ ਬਈ ਦੱਸੋ ਮੈਨੂੰ ਬਈ ਬਈ ਪੂਜਾ ਤਾਂ ਆਸਟ੍ਰੇਲੀਆ ਚਲੀ ਗਈ, ਤੇਰੀ ਮੇਰੀ ਆਪਣੀ ਸਭ ਦੀ ਜ਼ਿੰਦਗੀ ਤੋਂ ਸਦਾ ਲਈ ਦੂਰ। ਉਹ ਨਹੀਂ ਮਿਲਦੀ ਹੁਣ ਆਪਾਂ ਨੂੰ। ਚਲ ਲੰਡੂ ਨਾ ਤਾਂ ਸਾਲੇ, ਸਾਲਾ ਰੋਂਦੇ ਕਿਉਂ ਆ? ਫਿਰ ਗਈ ਯਾਰਾਂ ਦਿਆ ਹੁੰਦੇ ਆ, ਮੈਂ ਕੀ ਕਰਾਉਣਾ ਪੂਜਾ ਤੂੰ। ਇਹ ਸਾਲਾ ਧਰਮਪਾਲ ਐਸਾ ਖਹਿੜੇ ਪਿਆ ਪਿੰਡ ਵਾਲਿਆਂ ਦੇ, ਮੈਨੂੰ ਸਮਝ ਨਹੀਂ ਆਉਂਦੀ ਇਹਦਾ ਕੀ ਇਲਾਜ ਕਰੀਏ। ਜੇ ਇਹੀ ਹਾਲਾਤ ਰਹੇ ਲਾਲੇ ਸਾਰਾ ਪਿੰਡ ਖਰੀਦ ਲੈਣਗੇ। ਪਿੰਡ ਕੀ ਬਾਪੂ, ਬਖਤਾ ਵਰਤਾ ਸਾਰਾ ਪੰਜਾਬ ਖਰੀਦਣ ਨੂੰ ਫਿਰਦੇ ਆ। ਜ਼ਮੀਨ ਖਰੀਦ ਕੇ ਇੱਕ ਇੱਕ ਕਿੱਲੇ ਦਾ 2-2 ਕਰੋੜ ਦੇ ਦਿਓ, ਆਪੇ ਜੱਟਾਂ ਦੇ ਜਵਾਕ ਨਸ਼ੇ ਕਰਨ ਲੱਗ ਪੈਣਗੇ ਜਦੋਂ ਬਾਲੇ ਪੈਸੇ ਆ ਗਏ। ਕੀ ਹੋ ਗਿਆ ਓਏ, ਕੀ ਦੇਖੀ ਜਾਂਦਾ? ਸੌਖਾ ਬਾਪੂ ਆਪਣੇ ਤੇ ਤਾਂ ਨਹੀਂ ਔਖਾ? ਉਹ ਨਹੀਂ ਨਹੀਂ ਯਾਰ, ਬਾਪੂ ਤਾਂ ਕਿਸਾਨ ਯੂਨੀਅਨ ਦੇ ਕੰਮਾਂ 'ਚ ਹੀ ਪਰੇਸ਼ਾਨ ਰਹਿੰਦਾ। ਤੈਨੂੰ ਮਤਲਬ ਮੈਂ ਦੱਸਿਆ ਵੀ ਸੀ ਉਹ ਤੂੰ ਮੈਥੋਂ ਪੈਸੇ ਮੰਗੇ ਸੀ, ਉਦੋਂ ਵੀ ਕਿਸੇ ਪਿੱਛੇ ਲੜ ਕੇ ਆਇਆ ਸੀ ਇਹ ਆੜਤੀਏ ਨਾਲ। ਅੱਛਾ, ਤੇ ਹੋਰ ਚੱਕਦੇ ਆ ਗੱਡੀਆਂ ਤੇ ਠੂਹ ਵੱਜਦੀ ਆ ਚੰਡੀਗੜ੍ਹ ਦੀ ਇਹ ਦਿਨ, ਅੱਗੇ ਲੀੜੇ ਵੀ ਉੱਥੋਂ ਹੀ ਲੈਣੇ ਆ। ਚੱਲ ਆਪਾਂ ਗੱਲ ਕਰਦੇ ਹਾਂ। ਆ ਮਹਿੰਦਰ ਕਸ਼ੋਰ ਦੇਖੇ, ਜਿੱਦਣ ਦੀ ਜ਼ਮੀਨ ਵਿੱਚ ਹੀ ਹੈ ਨਾ, ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ, ਮਰ ਜਾਣਾ। ਜ਼ਮੀਨ ਵੇਚ ਕੇ ਐਸ਼ ਕਰਨੀ ਤੇ ਜ਼ਮੀਰ ਵੇਚ ਕੇ ਰਾਜ ਕਰਨਾ, ਪਤਾ ਨਹੀਂ ਕਿੱਥੋਂ ਸਿੱਖ ਲਿਆ ਪੰਜਾਬੀਆਂ ਨੇ। ਕੀ ਗੱਲ ਹੋ ਗਈ ਬਾਪੂ ਜੀ, ਇਹ ਧਰਮਪਾਲ ਕੌਣ? ਪਾਲ ਸਟੇਟ ਦਾ ਪਾਲਤੂ ਹੈ, ਕਾਰੋਬਾਰੀਆਂ ਦਾ ਚਾਰਟਰ ਹੈ ਤੇ ਆਪਣੇ ਵਾਲੇ SSP ਚੌਹਾਨ ਦਾ ਖਾਸ ਹੈ। ਹੈਲੋ ਜੀ, ਅੱਜ ਤੋਂ ਬਾਅਦ ਤੂੰ ਮੁਲਤਾਨੀਆਂ ਪਿੰਡ ਵੜਿਆ ਤਾਂ ਤੇਰੇ ਘਰ 70 ਰੁਪਏ ਜੋ, ਸਮਝਿਆ? ਤੇਰੀ ਭੈਣ ਦੀ ਜਾਣ ਦਾ ਤੂੰ ਕਿਹਦੇ ਨਾਲ ਗੱਲ ਕਰ ਰਿਹਾ? ਤੇਰਾ ਨਾਂ ਦੱਸ ਕੀ ਆ? ਨਾਂ ਤੇਰੇ ਕਤਲ ਦੀ ਜ਼ਿੰਮੇਵਾਰੀ ਲੈਣ ਤੋਂ ਬਾਅਦ ਤੇਰੇ ਪਿਓ SSP ਚੌਹਾਨ ਨੂੰ ਦੱਸਾਂਗੇ, ਤੇ ਜੇ ਤੂੰ ਸਾਡੀ ਗੱਲ ਮੰਨ ਲਈ ਤਾਂ ਤੈਨੂੰ ਹੱਥ ਮਿਲਾ ਕੇ ਦੱਸ ਦਿਆਂਗੇ। ਮੇਰਾ ਇਤਿਹਾਸ ਜਾਣਦਾ?
लिस्ट चेक कर। मलोट आला चैना, गेदड़ वाहे आला पिंडी, लाली माणी खेड़ा, इन्हां सारयां दे बही खाते मैं ही बंद करे ने। तेरा भी नंबर लाउणा शेरा। वादा रहा तेरे नाल कि अज तो बाद तू किसे नूं पुलिस कोल चकाएगा, क्योंकि ठीक 24 घंटे दे अंदर अंदर पुलिस इस इलाके चो तेरी लाश चुकूगी। साला पट्टा गैंगस्टर, फोन कट। प्रिंस। हाँ भाई। आप फोन चो सिम कट के चब दे। भाई की पंगा खड़ा करता हूं ना। मेरे लिए यही रास्ता सही है। तुसी घरानू मुड़ सकते हो, थोड़े लिए सारे राह खुले ने। की गई जाता यार, कमाल है यार। दस है आप हजूर फिर दे समझदा की आप दे आपने। दोस्तों, बठिंडा नहर के चुगियां वाले पुल से स्कॉर्पियो गड्डी चो जो लाश मिलेगी वो ठेकेदार धर्मपाल की है। उसका कतल असी कीता, असी इस कतल की जिम्मेवारी लेने हैं। असी ये कतल पैसों लई नहीं कीता, धर्मपाल पुलिस का टाउट सी ते उसने कई मावां दे पुत पुलिस तो मरवाए सी। असी SSP बठिंडा नूं चैलेंज करते हैं कि तैनू घरों सुते पे बदोशे चक के गुनाहगार बनाने की बहुत आदत है ना, हुण सानू फड़ के विखा जे तेरे नलां च दम है तां। मैं पूरी ताकत नाल तुहाडे पिछे खड़ा, जो चाहीदा मैं तुहानूं। ते हां, साडे घरदिआं नूं तंग ना करी, उहनां दा साडे नाल कोई संबंध नहीं। कुकू ग्रुप। ਬੱਲੇ ਓ ਜੱਟਾ, ਅੱਜ ਤਾਂ ਤੂੰ ਨੰਬਰ ਲੈ ਗਿਆ। ਅਸੀਂ ਵੀ ਚੁੱਗਿਆਂ ਵਾਲੇ ਪੁਲ ਤੋਂ 2 ਕਿਲੋਮੀਟਰ ਪਿੱਛੇ ਨੱਕਾ ਲਾਈ ਖੜੇ ਸੀ ਧਰਮੇ ਲਈ, ਪਰ ਤੁਸੀਂ ਤਾਂ ਕਿਆ ਬਾਤ ਹੈ ਬਾਈ। ਜਿਸ ਦਾ ਧਰਮੇ ਦਾ ਨਾਂ ਤੇਰੇ ਮੂੰਹੋਂ ਸੁਣਿਆ ਨਾ, ਸਹੁੰ ਰੱਬ ਦੀ ਲਹੂ ਚੱਕ ਲੱਗੀ ਪਈ ਸੀ। ਬਾਕੀ ਕੱਲ੍ਹ ਜੇਲ੍ਹ 'ਚ ਨਿਕਲਦਿਆਂ 2-4 ਇਹੋ ਜਿਹੀਆਂ ਗੱਲਾਂ ਹੋ ਗਈਆਂ, ਸਾਲਾ ਵਾਲਾ ਜਿਹਾ ਹੀ ਵੱਜ ਗਿਆ। ਜਿਉਂਦਾ ਰਹਿ ਛੋਟੇ ਵੀਰ, SSP ਚਹਾਨਤਾ ਤੂੰ ਕੀੜਿਆਂ ਵਾਲੇ ਜੰਡ 'ਤੇ ਚੜ੍ਹਦਾ। बस हुण तां रिवालवर दी नाली चों गोली वांगू निकल तुरे आ। ओ बाबी दयाल दी बिच्छू मूवी वर्गी जिंदगी यारां दी, आ यारां नाल बहारां ने सानू नी एडिक्शन नारां दी। ओ बाठां वाले बाठ दी हिक ते किन्ने किसे बीते ने, ਹੋ ਲੰਘੀਏ ਹੋਣ ਸਲਾਮਾ ਇਹੋ ਜੇ ਕੰਮ ਕੀਤੇ ਨੇ। ਆਹ ਤੂੰ ਜਿੰਨੇ ਪਾਣੀ ਵਿੱਚ ਪੱਲਿਆ ਉਹਨੇ ਜੱਟ ਨੇ ਪੀਤੇ ਨੇ। ਬਠਿੰਡਾ ਦੇ ਨਾਮੀ ਕਾਰੋਬਾਰੀ ਧਰਮਪਾਲ ਠੇਕੇਦਾਰ ਦੀ ਗੋਲੀਆਂ ਮਾਰ ਕੇ ਹੱਤਿਆ। ਜ਼ਿਲ੍ਹਾ ਪੁਲਿਸ ਮੁਖੀ ਵਿਕਰਮ ਚੌਹਾਨ ਨੇ ਕਿਹਾ ਦੋਸ਼ੀਆਂ ਨੂੰ ਫੜਨ ਲਈ ਸਖਤ ਕਦਮ ਚੁੱਕੇ ਜਾ ਰਹੇ ਹਨ। ਆਹ ਜੱਟ ਕੌਮ ਤੇ ਐਲੀਗੇਸ਼ਨ ਲੱਗਦੇ ਰਹਿਣ ਕਟਾਪੇ ਦੇ, ਆਹ ਇੱਕ ਘੜਾ ਦੂਜਾ ਵੈਰ ਸੋਣੀਏ ਪਾਈਏ ਖੁੱਲੇ ਨਾ ਪੇ ਦੇ। ਉਹ ਸੈਂਟਰ ਆਫ ਅਟਰੈਕਸ਼ਨ ਸਾਨੂੰ ਕਹਿੰਦੇ ਲੋਕ ਇਲਾਕੇ ਦੇ, ਆਹ ਕੈਪਸੂਲ ਰਵਾਈਟਲ ਦੇ ਦੱਸ ਖਾਦੇ ਨੇ ਕਦ ਚੀਤੇ ਨੇ। ਆਹ ਜਿੱਥੋਂ ਲੰਘੀਏ ਹੋਣ ਸਲਾਮਾ ਇਹੋ ਜੇ ਕੰਮ ਕੀਤੇ ਨੇ। ਆਹ ਤੂੰ ਜਿੰਨੇ ਪਾਣੀ ਵਿੱਚ ਪੱਲਿਆ ਉਹਨੇ ਜੱਟ ਨੇ ਪੀਤੇ ਨੇ। ਗੈਂਗਸਟਰ ਗੁੱਗੋ ਗਿੱਲ ਗਰੁੱਪ ਨੇ ਇਸ ਕਤਲ ਦੀ ਜ਼ਿੰਮੇਵਾਰੀ ਫੇਸਬੁੱਕ ਤੇ ਸਟੇਟਸ ਪਾ ਕੇ ਲਈ ਹੈ। ਪੁਲਿਸ ਨੇ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ। ਗੱਭਰੂ ਜੱਗ ਤੇ ਆਇਆ ਕੋਟਾ ਪੂਰਾ ਕਰਨ ਸਵਾਤਾਂ ਦਾ, ਉਹ ਕਿੰਨਿਆਂ ਦੇ ਸੁਰ ਲੋਟ ਕੀਤੇ ਪੱਕਾ ਲਾਜ ਵਿਗੜੇ ਸਾਜਾਂ ਦਾ, ਉਹ ਕਿੰਨੂਆਂ ਨੂੰ ਨਾ ਲੱਗਦੇ ਤਾਂ
ਤੜਕੇ ਤੇ ਸਾਗ ਨਾ ਬਣੇ ਪਿਆ ਜਾਂਦਾ ਓ ਨੇਚਰ ਦੇ ਨਾਲ ਖੈਂਦੇ ਜਿਹੜੇ ਹੋ ਕੇ ਫੀਤੇ ਫੀਤੇ ਨੇ ਓ ਜਿੱਥੋਂ ਲੰਘੀਏ ਹੁਣ ਸਲਾਮਾਂ ਇਹੋ ਜੇ ਕੰਮ ਕੀਤੇ ਨੇ ਓ ਤੂੰ ਜਿੰਨੇ ਪਾਣੀ ਵਿੱਚ ਬੱਲਿਆ ਓਨੇ ਜੱਟ ਨੇ ਪੀਤੇ ਨੇ देख लो लैरी साहब जिनी गल मैं थोनू इस कुर्सी ते बैठ के ते वर्दी पा के दस सकदा सी ओ मैं दसती हुण अगे थोड़ी मर्जी है कि तुसी इस गल नू सवेरे अपने अखबार विच केड़ी रंगत दे के छापना ओके जी ओके थैंक यू एवरीथिंग इज ऑल राइट सर की कह रहे सी पत्रकार ए सरकार हुण आही टर्म पूरी करू डिप्टी साहब भर लो जिन्नियां बोरियां भरनियां ने मीडिया ओपोजिशन आम लोग सारे खिलाफ ने पहला तो सिर्फ नशे करके विरोध हो रहा सी हुण तां हा गैंगस्टरां नूं पालण वाला नवां ही मुद्दा उठ खड़ा होया धर्मपाल दे कतल बारे गल कर रहा सी तुसीं आ धर्मपाल वाला काम करके ना अज एक तीर ना कई शिकार कर ले थोड़ा ना हो गया चौहान दी नींद खराब ते मैनूं तुहाडी परख हो गई साडे लई धर्मपाल दी हिको नगारा है मान साहब जिद ते गोली दी चोट ला के असी सिस्टम खिलाफ जंग दा ऐलान कीता जिहड़े मुंडिया ने फेसबुक ते शरेआम जिम्मेवारी लई आ ना तैनूं पता उहनां पिछे की दा हत्थ की दा सर उहनां पिछे मान साहब दा हत्थ है कमाल दी गल तां इह है कि जिस सिस्टम दा कल तक मैं हिस्सा सी अज उहदे खिलाफ मैं थोड़े नाल खड़ा है गगनदीप सिंह उर्फ गुगू गिल तुसीं चक्किया सी ना उहनूं घरों जी सर जदों जमानत ते बाहर आया सी ਤਾਂ ਪਹਿਲੇ ਦਿਨ ਹੀ ਮਾਨ ਸਾਹਿਬ ਨੇ ਉਹਦੇ ਨਾਲ ਮੁਲਾਕਾਤ ਕੀਤੀ ਸੀ ਤੇ ਮਾਨ ਸਾਹਿਬ ਉਹਨੂੰ ਮੇਰੇ ਖਿਲਾਫ ਤੇ ਆਪਣੇ ਹੱਕ 'ਚ ਵਰਤ ਰਹੇ ਨੇ ਮਾਂ ਨਿੱਕੇ ਹੁੰਦੇ ਨੂੰ ਇੱਕ ਕਹਾਣੀ ਸੁਣਾਉਂਦੀ ਹੁੰਦੀ ਸੀ ਮਾਨ ਸਾਹਿਬ ਇੱਕ ਦਿਓ ਦੀ ਕਹਾਣੀ ਜਿਹਦਾ ਘਰ ਜੰਗਲ ਦੇ ਵਿੱਚ ਸੀ ਇਹਦਾ ਇੱਕ ਰਾਜਕੁਮਾਰ ਰਾਹ ਭੁੱਲ ਕੇ ਉਹਦੇ ਘਰ ਜਾ ਵੜਿਆ ਤੇ ਅੱਗੋਂ ਦਿਓ ਦੀ ਮਾਂ ਚਰਖਾ ਕੱਤੇ ਰਾਜਕੁਮਾਰ ਨੂੰ ਵੇਖ ਕੇ ਉਹਦੀ ਮਾਂ ਪਹਿਲਾਂ ਤਾਂ ਹੱਸੀ ਤੇ ਫਿਰ ਰੋਣ ਲੱਗ ਪਈ ਰਾਜਕੁਮਾਰ ਨੇ ਉਹ ਤੋਂ ਕਾਰਨ ਪੁੱਛਿਆ ਉਹਦੀ ਮਾਂ ਕਹਿੰਦੀ ਹੱਸੀ ਤਾਂ ਮੈਂ ਤਾਂ ਕਿ ਬੜੇ ਚਿਰ ਬਾਅਦ ਮੈਂ ਜਿਉਂਦਾ ਇਨਸਾਨ ਇੱਥੇ ਦੇਖਿਆ ਤੇ ਰੋਈ ਮੈਂ ਤਾਂ ਕਿ ਮੇਰਾ ਪੁੱਤ ਦਿਓ ਆ ਤੈਨੂੰ ਖਾ ਜੂ ਆ ਦਿਓ ਹੁਣ ਤੇਰੇ ਕਿਵੇਂ ਯਾਦ ਆ ਗਿਆ ਦਿਓ ਨੀ ਮਾਨ ਸਾਹਿਬ ਮਾਂ ਯਾਦ ਆ ਗਈ ਆ ਜਾਓ ਹੌਲੀ ਹੌਲੀ ਆਰਾਮ ਨਾਲ ਇਹਦੇ ਤੇ ਵੀ ਖੜੇ ਖੜੇ ਤੇ ਕਿੰਨੀ ਗਰਦ ਪੈ ਗਈ ਮੰਮੀ ਤੁਸੀਂ ਅੰਦਰ ਚਲੋ ਮੈਂ ਸਾਰੀ ਸਫਾਈ ਕਰ ਦੂੰ ਇਹਨੂੰ ਵੀ ਸਾਫ਼ ਕਰ ਦੂੰ ਚਲੋ ਤੁਸੀਂ ਅੰਦਰ ਪੁੱਤ ਇਹਨੂੰ ਟੂਪ ਲਾ ਕੇ ਚੰਗੀ ਤਰ੍ਹਾਂ ਧੋ ਦੀ ਨਹੀਂ ਤਾਂ ਤੇਰਾ ਵੀਰਾ ਆ ਕੇ ਬਾਲਾ ਗੁੱਸੇ ਹੋਊ ਠੀਕ ਹੈ ਹੋ ਤਾਂ ਚਮਕਾ ਚਮਕਾ ਕੇ ਰੱਖਦਾ ਇਹਨੂੰ ਨਮਸਕਾਰ ਪ੍ਰਕਾਸ਼ ਹੌਸਲਾ ਰੱਖ ਹੌਸਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਨੂੰ ਮੇਰੇ ਆਪਣੇ ਤੋਂ ਇੰਨਾ ਮਾਣ ਮਿਲ ਰਿਹਾ ਹੈ ਬਹੁਤ ਖੁਸ਼ੀ ਹੋ ਰਹੀ ਹੈ ਮੈਂ ਪੁਲਿਸ ਦੀ ਨੌਕਰੀ ਕੀਤੀ 35 ਸਾਲ ਜਨਤਾ ਦੀ ਤੇ ਸਰਕਾਰ ਦੀ ਸੇਵਾ ਕੀਤੀ ਤੇ ਆਪਣੀ ਵਰਦੀ ਤੇ ਕਦੇ ਦਾਗ ਨਹੀਂ ਲੱਗਣ ਦਿੱਤਾ ਆਉਣ ਵਾਲੇ ਸਾਲ 'ਚ ਮੈਂ ਫਿਰ ਤੋਂ ਸੇਵਕ ਬਣ ਕੇ ਤੁਹਾਡੀ ਸੇਵਾ 'ਚ ਲੱਗ ਜਾਣਾ ਬਸ ਆ ਕੱਪੜੇ ਬਦਲੇ ਹੈ ਰੂਹ ਤਾਂ ਉਹੀ ਹੈ ਵਾਹਿਗੁਰੂ ਦੀ ਮਿਹਰਬਾਨੀ ਨਾਲ ਤੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਮਿਹਰਬਾਨੀ ਨਾਲ ਤੇ ਤੁਹਾਡੇ ਸਾਰਿਆਂ ਦੇ ਸਾਥ ਨਾਲ
जे आपां नूं तलवंडी साबो तो एमएलए की टिकट मिल गई तो समझो आपां एमएलए बन गए। फिर आपां आ नशियां दा कोड जिहदा मैं प्रचार करदा है ये आपां जड़ों वढ़ देना है अपने हलके जान ले जाते ने बड़ी खादी है भले टाइम पर हुण कित्थे हुण तां भुक्कड़ वाली टाइम पास कर दे घरे मोड़ के लेके आवांगे। पंजाब दी जवानी गैंगस्टर बन के मरन लई नहीं है पंजाब दी जवानी नशियां नाल खत्म होन लई नहीं है। भाई समय समय दी गल है कई दिन हो गए मैं लीले जाहल नूं कहा अच्छा ओ मर जा कितों छटांक लिया दे पतंदर दो हथ खड़े कर गया कहिंदा ताया रब रब कर पुलिस दी बाली सखताई है फीम तां बंदा मरे तो नहीं मिलदी चिट्टा जिन्ना मर्जी लै जा दस घरे भेज दिया करांगे बस थोड़ा सा चाहिए। कैसे फिर मुंडियो कैसे लगता फिर पार्टी बदल के आउंदे ना नजारे ओ बस सब थोड़ियां मेहरा ने महाराज पहला ओ साली थानेदार नाल बह के पीनी पैंदी सी ते हुण डिप्टी साहब नाल बह के पीने किसे दिन बड़े साहब नाल कराओ पैग सांझा एसएसपी साहब तो बाले कैम बंदे है उन्हां नूं थोड़ा फिकर रहिंदा मैं दस्या है उन्होंने सारा कुछ पर भाई आपां नूं गुगू हुणा वल्लों चकन्ने रहण दी लोड़ कां आख रखणी पवो ते हुण गुगू नहीं रहा गुगू गिल ग्रुप बन गया नाले डिप्टी साहब कोई पुराना सराना लोहा साडे भी मारो मत्थे तुहाडे महकमे तां इन्ने हथियार उन्हां चोरां नाल कदे भी पेचा पै सकदा। देखो वे मुंडियो तुसीं साडे बंदे हो मतलब एसएसपी विक्रम चौहान दे बंदे हो साडे हुंदे तुहानू फिक्र करन दी लोड़ नहीं असीं हर तरह नाल थोड़े नाल पर सरकारी हथियार नहीं तुहानू दे सकते गिनती हुंदी है इन्हां दी तुसीं जिथों मर्जी जिहड़ा मर्जी हथियार लिया के रखो समझ लो बठिंडा पुलिस थोड़े वलों अन्नी है अन्नी गल तां मुंडियां दी ठीक है डिप्टी साहब ते गल थोड़ी भी ठीक है कालिया बनाओ प्रोग्राम बीकानेर चलते हैं बहादुर खान को सवेरे फोन करके पूछो ना नवा माल आया होना वो कोले चंगा भाई ओके हाँ भाई किवें आ मेरी गल सुन ध्यान ना चरने घोगड़ दा पता लग गया ओ आजकल चौहान ते सहोते दा घूं खांदा कल लो सारे 11-12 बजे ट्रक यूनियन बठिंडे आउणगे उठ
ਮੈਨੂੰ ਲੱਗਦਾ ਕਿਸੇ ਨੇ ਆਪਦੀ ਭੈਣ ਦਾ ਫੇਰਾ ਦਿੱਤਾ। ਉਹ ਬਾਈ ਚੱਲ ਯਾਰ, ਉਹ ਬਾਈ ਚੱਲੋ ਯਾਰ, ਚੱਲ ਉਹ ਛੇਤੀ ਚੱਲ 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 ਚੱਲ। ਡੋਗਰ ਸੀ ਨਾ ਇਹ, ਮੈਂ ਇਹ ਸੋਚ ਰਿਹਾ ਸੀ ਕਿ ਚੋਣਾਂ ਨੂੰ ਸਾਲ ਸਵਾ ਸਾਲ ਰਹਿ ਗਿਆ ਜੀ, ਆਪਾਂ ਨੂੰ ਆਪਣੀਆਂ ਸਰਗਰਮੀਆਂ ਤੇਜ਼ ਕਰਨੀਆਂ ਪੈਣੀਆਂ। ਜੀ ਹਾਂ ਬਿਲਕੁਲ, ਤੁਸੀਂ ਇੱਕ ਕੰਮ ਕਰੋ, ਮੇਰੀ ਸਰਦਾਰ ਜੀ ਨਾਲ ਜਲਦੀ ਮੀਟਿੰਗ ਕਰਵਾਓ ਤਾਂ ਜੋ ਆਪਾਂ ਉਹਨਾਂ ਦੇ ਨਜ਼ਰਾਂ 'ਚ ਆ ਜਾਈਏ। ਹਾਂ ਜੀ ਹਾਂ, ਮੀਟਿੰਗ ਬਾਰੇ ਚਹਿਲ ਸਾਹਿਬ ਨਾਲ ਗੱਲ ਹੋ ਗਈ ਸੀ ਮੇਰੀ, ਉਹਨਾਂ ਨੇ ਪਾਰਟੀ ਫੰਡ ਲਈ ਬਹੁਤ ਵੱਡੀ ਸੇਵਾ ਲਾਈ ਹੈ, ਉਹਦਾ ਪ੍ਰਬੰਧ ਕਰੋ। ਓਏ ਉਹਦਾ ਫਿਕਰ ਨਾ ਕਰੋ, ਪ੍ਰਬੰਧ ਕਰਕੇ ਹੀ ਰਿਟਾਇਰ ਹੋਇਆ ਮੈਂ, ਉਹ ਰੁਕਮ ਕਰੋ। ਹੇ ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ ਦਾਦੇ, ਤੂੰ ਕਿਹੜਿਆ ਰਾਹਾਂ ਤੇ ਤੁਰ ਪਿਆ ਮੇਰਿਆ ਬੱਚੜਿਆ, ਮੇਰਿਆ ਸੋਹਣਿਆ, ਵੇ ਤੇਰੀ ਮਾਤਾ ਜਿਉਂਦੀ ਵਰਗੀ ਵੇ। ਤੂੰ ਇੱਦਾਂ ਨਾ ਕਰ, ਮੇਰੇ ਕੋਲੇ ਟਾਈਮ ਬਹੁਤ ਥੋੜਾ, ਤੂੰ ਆਪਣਾ ਆਪ ਸੰਭਾਲ, ਕਿਸੇ ਨੂੰ ਪਤਾ ਨਾ ਲੱਗੇ, ਪੁਲਿਸ ਮੈਨੂੰ ਥਾਂ ਥਾਂ ਲੱਭਦੀ ਫਿਰਦੀ ਆ। ਬੇ ਮੇਰਿਆ ਪੁੱਤਾ, ਤੂੰ ਗੁਨਾਹ ਤੇ ਗੁਨਾਹ ਕਰੀ ਜਾਂਦਾ, ਮੈਂ ਰੋਜ਼ ਸਵੇਰੇ ਆਤਣ ਵਾਹਿਗੁਰੂ ਤੋਂ ਤੇਰੀਆਂ ਭੁੱਲਾਂ ਬਖਸ਼ਾਉਣੀ ਹੈ। ਦੇਖਦਾ ਸਹੀ, ਦੇਖਦਾ ਸਹੀ ਤੂੰ ਕੀ ਹਾਲ ਬਣਾ ਲਿਆ। ਪਹਾੜ ਤੋਂ ਤਿਲਕਿਆ ਬੰਦਾ, ਪਤਾ ਨੀ ਕਿਹੜੀ ਖੜ ਚ ਜਾ ਡਿੱਗਦਾ, ਅੰਦਾਜ਼ਾ ਵੀ ਨੀ ਹੁੰਦਾ। ਪਰ ਤੂੰ ਫਿਕਰ ਨਾ ਕਰ, ਇਸ ਵਾਰ ਮਾਨ ਸਾਹਿਬ ਨੇ ਇਲੈਕਸ਼ਨ ਜਿੱਤ ਕੇ MLA ਬਣ ਜਾਣਾ ਤਲਵੰਡੀ ਤੋਂ, ਅਸੀਂ ਉਹਨਾਂ ਰਾਹੀਂ ਪੇਸ਼ ਹੋ ਜਾਵਾਂਗੇ। ਬਸ ਸਾਲਕ ਦੀ ਗੱਲ ਆ, ਮੈਂ ਵਾਪਸ ਆਉਂਗਾ ਮਾਂ। ਮੈਂ ਤੈਨੂੰ ਕਦੇ ਬਗਾਨੀ ਨਹੀਂ ਸਮਝਿਆ, ਨਾਲੇ ਕਿਸੇ ਨੂੰ ਪਤਾ ਨਾ ਲੱਗੇ ਕਿ ਮੈਂ ਆਇਆ ਸੀ। ਮਾਮੇ ਨੂੰ ਨਾ ਦੱਸੀ, ਸਾਨੂੰ ਚਹਿਲ ਨੇ ਸਾਰੀ ਗੱਲ ਦੱਸ ਦਿੱਤੀ ਹੈ ਤੇ ਚਹਿਲ ਤੇ ਕਸਤੂਰੀ ਲਾਲ ਜੀ ਦੀ ਗੱਲ ਵੀ ਹੋ ਚੁੱਕੀ ਹੈ। ਮੈਂ ਤੇਰੇ ਨਾਲ ਸਿੱਧੀ ਤੇ ਸਾਫ਼ ਗੱਲ ਕਰ ਦੇਣਾ ਚਾਹੁੰਦਾ। ਜੀ ਸਰਦਾਰ ਜੀ, ਹੁਕਮ ਕਰੋ, ਮੈਂ ਤਾਂ ਤਰਸਿਆ ਪਿਆ ਜੀ ਸੁਣਨ ਲਈ। ਸਾਡੀ ਸਰਕਾਰ ਦੀ ਦਮ ਖਤਮ ਹੋਣ ਵਾਲੀ ਹੈ ਤੇ ਪਿਛਲੇ 4-5 ਸਾਲਾਂ ਤੋਂ ਸਾਡੀ ਵਿਰੋਧਤਾ ਬਹੁਤ ਵੱਧ ਗਈ ਹੈ। ਸਾਡੇ ਮੰਤਰੀਆਂ ਉੱਤੇ ਤੇ ਲੀਡਰਾਂ ਉੱਤੇ ਨਸ਼ੇ ਦੀ ਤਸਕਰੀ ਤੇ ਗੁੰਡੇ ਪਾਲਣ ਦਾ ਇਲਜ਼ਾਮ ਲੱਗ ਰਿਹਾ। ਜੀ ਜੀ ਸਰਦਾਰ ਜੀ। ਕੀ ਜੀ ਸਰ, ਤੇਰਾ ਕੀ ਮਤਲਬ ਹੈ ਕਿ ਇਲਜ਼ਾਮ ਸਹੀ ਨੇ? ਨਹੀਂ ਸਰਦਾਰ ਜੀ, ਆਮ ਸੋਰੀ, ਮੈਂ ਤਾਂ ਸਰਦਾਰ ਹੋਣ ਦੀ ਗੱਲ ਦਾ ਹੁੰਗਾਰਾ ਭਰ ਰਿਹਾ ਸੀ ਜੀ। ਮੇਰੀ ਇੱਕ ਗੱਲ ਸੁਣ ਤੇ ਸਮਝ, ਸਾਨੂੰ ਨਤੀਜੇ ਚਾਹੀਦੇ ਨੇ ਜੀ। ਆਪਣੇ ਇਲਾਕੇ ਵਿੱਚ ਜਿੰਨੇ ਵੀ ਤਸਕਰ ਨੇ ਉਹਨਾਂ ਦਾ ਸਫਾਇਆ ਕਰ ਦੋ ਜੀ, ਤੇ ਜਿੰਨੇ ਵੀ ਮੁੰਡੇ ਪਾਲ ਰੱਖੇ ਨੇ ਤੂੰ ਔਰ ਤੇਰੇ ਵਰਗੇ ਬੰਦਿਆਂ ਨੇ ਉਹਨਾਂ ਨੂੰ ਝਟਕਾ ਦਿਓ ਜੀ। ਸਿਰਫ ਇੱਕ ਸਾਲ ਰਹਿ ਗਿਆ ਸਾਡੀ ਸਰਕਾਰ ਨੂੰ ਤੇ ਤੇਰੇ ਕੋਲ 6 ਮਹੀਨੇ ਨੇ। ਇਹਨਾਂ 6 ਮਹੀਨਿਆਂ ਦੇ ਵਿੱਚ ਆਪਣੀ ਕਾਰਗੁਜ਼ਾਰੀ ਵਿਖਾ, ਫਿਰ ਅਸੀਂ ਸੋਚਾਂਗੇ ਤੈਨੂੰ ਟਿਕਟ ਦੇਣੀ ਹੈ ਕਿ ਨਹੀਂ। ਸਮਝਿਆ ਜੀ। ਆ ਇੱਕ ਗੱਲ ਹੋਰ ਸੁਣ। ਹਾਂਜੀ। SSP ਚੌਹਾਨ ਮੇਰਾ ਖਾਸ ਬੰਦਾ ਹੈ, ਉਹਦੇ ਨਾਲ ਹੱਥ ਮਿਲਾ ਕੇ ਰੱਖ। ਸਾਨੂੰ ਤੇਰੇ ਇਲਾਕੇ ਦੇ ਪਲ ਪਲ ਤੇ ਚੱਪੇ ਚੱਪੇ ਦੀ ਖਬਰ ਹੈ। ਅਸੀਂ ਕਿਸੇ ਵੀ ਕੀਮਤ ਤੇ ਪੰਜਾਬ ਵਿੱਚ ਸਰਕਾਰ ਬਣਾਉਣੀ ਹੈ।
वाह भाई क्या निशाना पर असल स्वाद तो उदो आ जो सामने हड मासदा सी ना हो नहीं तो टाइम आ गया पुत्रा हूं तेन निशाने लाने हड मास दे सीने ही मिल गए छेती दसो मान साहब मेरे हथां दे कारतूसत पानी तो दूर हुई मच्छियां आंगू तड़फ रहे ओ वेला कदो आऊ जदों चरने घुकड़ दी हैक दे विच तारी लाउंगे ओ वेला आ गया वरखरदार कल चरना ते ओदे साथी बीकानेर जा रहे ने बहादुर खान कोल हथियार लैन जाओ जाके चक लो अपने वैरियां दे तौणा तो सिर सर भाई तू मैं ता जिस दिन दा तुसी डोगर मारिया घरे नहीं गई ओ हराम दे चरने घोगड़ोरा नू पता लग गया के थानू मैं दस्या उना बारे ओ टैला छपाई दो ही पासे मुंह मार गया कुत्ता परवाह ना कर तू साडे नाल ही जाएंगी राजस्थान हां मैनू पिंड भी पता है बहादुर खान दा मेरे पिंड दे नाल ही है उदा पिंड सवेरे चार बजे निकलते हैं पर भाई पुलिस के नाके बहुत होंगे सूरतगढ़ पासे आ गई सी यार चौड़ थोड़ी है जिस्म चों हुंदी जान सानू ज्यों दे छड़ गया ए खैर ये तेरा एहसान दुखी बहुत हां की होया जे नहीं दस दे लोकां नू हां साडी की खबर ए उजड़िया दी ए ना बस दे लोकां नू हो साड़ी की खबर ए उजड़िया दी ए ना बस दे लोकां नू कुछ पता ही नहीं लगया सिकी तो की हो गए जो कदे नहीं सोचे सी ओ हाद से भी हो गए हालात हथों मजबूर होए ते वक जे तक हस दे लोकां नू हो साड़ी की खबर ए उजड़िया दी ए ना बस दे
लोकां असी तां दिल ते पत्थर रख के पत्थरां वरगे होए असी वी सच दी सुई दे नाल सुपने जदों परोए आई खनेरी कर गई है रा फेरी असी कख जे हो गए तुसी हंजू जे उसको बताया ही नहीं कि तू ऑस्ट्रेलिया नहीं गई, यहाँ गुरुग्राम में ही रह रही है। ये सिचुएशन तू नहीं समझेगी। आज करती हूँ ना उससे बात, अब और नाराज नहीं रहा जाता उससे। आई लव हिम वेरी मच। जशन आ ट्रक की चाबी फड़ तो तू घर निकल। ये देखिए, ये इंग्लिस्तान का माल है, आंख बंद करके रख लीजिए। खुदा कसम बहादुर खान कभी किसी को गलत चीज नहीं देता। ठीक है खान भाई, जे चार दे दो और इसके कारतूस भी। ठीक है चरनी खान, ये बैग में डालो। एक मिनट, लाओ संभल के। और ये दो तोहफे मेरी तरफ से। थोड़ी पहनू खान भाई, जय हमारे किस काम के, इन्हें रखो आप। कैसी बातें करते हो चरनी खान, हमारी जिंदगी तो जंग का मैदान है और जंग के मैदान में क्या पता किस वक्त किस हथियार की जरूरत पड़ जाए। और मैं इनकी कीमत थोड़ी ले रहा हूँ, बस प्यार का नजराना समझ के दे रहा हूँ। रख लीजिए। ठीक है खान भाई। काले हाँ भाई, चक्को बैग, निकलो सारे। तुम याद करेंगे बहादुर खान को? हाँ खान भाई, कितने बने इसके? बस पांच। विपिन चतुर, और टिके वो तेरे ना साड़ी कोई दुश्मनी नहीं, वो कॉलेज दिया लड़ाइया तो यारियां आ गई होंदिया मेरे वीर। तू निकल जा, तू निकल जा मेरा वीर। क्या करने भाई, तू यार साड़ी जिंदगी बर्बाद करती, पर साड़ी जिंदगी बर्बाद करने वाले की मौत बाद करनी सानू चंगी तरह आती है। We'll be right back.
करा देनी जन्नत की टिकट। ओ ना ना भरा अपने बोल्ट मेन रोड ते नहीं पौनी टाणे बच दी चलदे आ। ठीक है की हाल है चौहान साहब? धन पाक साडे ते साडे फोन दे जी ते तोड़ा फोन आया महाराज। हुक्म करो। हुक्म कादा चौहान साहब भाई मैं चाहुंदा है कि आपा दिलां दी कड़तन दूर करके ओदां दी हो जाईए जिद्दां पहला हुंदे सी। साडी की औकात है कि असीं तोड़े खिलाफ अपने मन च कोई कड़तन रखीए? सरदार साहब ही पता नहीं केड़ी गल तो खफा ने गरीबा नाल। जे थोड़े प्रति मन च कड़त्ता रखना मेरी गलती सी तां अज मैं अपनी गलती सुधार लैना ते इसे खुशी सी अज मैं थानू एक तोहफा देना। जाओ फिर चक लो गुगू ग्रुप नू जाके पिकन दे। लाओ बठिंडा पुलिस दे मोढे दे स्टार। मैनू तो यह भी नहीं पता बेटा कि गैंगस्टर कहिंदे किनू ने। जे तुसी कह रहे हो तो ठीक ही कहिंदे होवोंगे। पुलिस की गल तो तुसी रहन ही दिओ। मैनू तो अज तक यह नहीं पता लग्या कि वह मेरे पुत नू क्यों चक के लै गई, ओहदे नाल की कीता। चलो निकलो इत्थों। की होया? On the spot. Sir, कोई आखरी वार्निंग जी? No, कोई आखरी वार्निंग नहीं। मिशन फ्री पंजाब है। Kill them at sight. जी सर। गाना तो तेरा चाचा अर्थी दे पिया भी नहीं खुश रहा। आज नहीं हो बापू। इना दे चाले देख के तो लगता है मारन आए ने सानू। तो भाई तू क्यों साडे नाल मरदी है? तू तो बच सकती हाँ। उधर रणजीत ही आ। वाह शेरा बड़ा सियाणा केसर दे मत्थे ते कालस दा टिक्का लाउण नूं फिरदा। मैं गल करदी हां इन्हां नाल। रणजीत
किसर भाई कोई फायदा नहीं। रंजीत गल सुन, रंजीत राठौर साहब राजस्थान पुलिस ऑन फायर नहीं कर। मैं गल करनी है तेरे नाल रंजीत। हाँ बोल केसर भाई की कहनी है। देख इन्हें जवाका नू गिरफ्तार कर ले, गोलियां ना मार, ये तू बहुत बड़ा जुल्म कर रहे हैं सरदारा। केसर भाई तू आ जा, तेनू कुछ नहीं होता, मेरा वादा है। हे तू की गल करती, जहां तो आज तू सानू सारियां नू गिरफ्तार करेगा या फिर अपने हाथी सब तो पहला मैनू गोली मार। केसर दे लहू दे केसर च स्वा ना रला। माफ करे सर, खेड समझ नहीं आ रही। जी आप तो सरेंडर भी तो करवा सकते हैं ना। ओए वर्दी ते जो स्टार एनकाउंटर करना लगते है ना, वो सरेंडर कराना नहीं लगते। अपने दिमाग ना ना सोच, अपने बाप एनकाउंटर स्पेशलिस्ट नरदेव सिंह सिख होते दिमाग ना सोच। वादा है मेरा तेरे नाल, जो तो मैं एमएलए होऊंगा ना तू डीएसपी सिख होएगा। करियान करता चरने घुगड़ होने वाला काम। ठीक है ठीक है, घुगड़ होनी तो चढ़ते कटी इतने साढ़े गिरजा ने घेरे। रंजीत ओ प्रिंस। हाँ भाई मुक गई, मैं जाना गड्डी चो लैन। ना ना भाई तू मोर्चा संभाल, मैं जाना। ओ नहीं यार नहीं, नहीं मैं जाना भाई। ओ प्रिंस ओ रुक जा। हेलो किंग, तू बोलता क्यों नहीं? सुनदा मेरी कैंट जटिए, आज जट कर गया बैरिया च, आज नहीं आया जाना। गुगु बोल
तेनू चांदी बारी एक गल दसनी सी। तू तू यार पूजा नू गाला ना दिया कर, तेनू बहुत प्यार कर दिया। तेरी जमानत लई 2 लाख रुपया भी ओ नहीं दिता सी। ओए बोल्ट, ओए बोल्ट, ओए ओए बोल्ट, पुलिस अगे यही बेनती है कि वह गगन नू फड़ के केस चला के जो मर्जी सजा देन, पर पुलिस मुकाबला बना के गोली ना मारन। मेरा पुत मेरा डुबड़ी दा ओयो सहारा है। गैंगस्टर पुलिस मुकाबले विच ढेर। पंजाब दा नामी गैंगस्टर गगनदीप सिंह उर्फ गुग्गू गिल अपने साथियों समेत राजस्थान दे सूरतगढ़ इलाके विच पुलिस मुकाबले विच मारिया गया है। मृतकां विच एक औरत भी शामिल है।
मृतकां दी कुल गिनती 10 दसी जा रही है। बठिंडा दे एसएसपी विक्रम चौहान ने दस्या कि एक गुप्त सूचना दे आधार ते दो राज्यां वल्लों कीते गए सांझे सर्च ऑपरेशन तहत एक कार्रवाई कीती गई। दिमाग ते बोझ नहीं पाई दा इदां दी गल्लां दा। पंजाब दियां मावां तां मुंडे जमदियां साडे लई ने। कदे नक्सलट कह के मार दिए, कदे खाड़कू कह के मुकाबला बना दिए, कदे गैंगस्टर कह के गड्डी चढ़ा दिए। इन्हां दा फिकर नहीं करते। पंजाब दे जवाक तां जवान ही साडे लई हुंदे ने। चको लो जी, चीयर्स। बाय। आले अपने हिस्से दे 10 किलियां दे कागज मेरे वाली जमीन दे मैं 2 हिस्से करते। एक हिस्सा मैं गुरुद्वारा साहब नू दे दिता, ते दूजा जब तक मैं आ मेरे ना रहो, ते बाद च पालो दे ना हो जू। बथेरी सेवा कीती है ने मेरी। बाबू कहरिया बने जिसकी बस सोई ले जाएगा रोस किसे सो की जाए, रोस किसे सो की जाए। जिसकी वस्त सोई ले जाएगा रोस किसे सो। मत्था टेक दा बीबी। तगड़ा है पुत्र, गगन दा दोस्त होएगा। वाहेगुरु राज ही रखे। ओ टिके, ओ कॉलेज दी गल लड़ाइयां तां यारियां आ गईयां हुंदियां मेरे वीर। तू निकल जा। वाहेगुरु।